महिमा महिमा सतगुर शब्द तेरव सतगुर शरण गहो मेरे प्यारे कर्म जगत चुकाए। ए श्री हजूर स्वामी जी महाराज की बाणी है। आप अपने उपदेश के मतलब बड़ी अच्छी तरह खोल खोल के समझाते हैं। आप फरमाते हैं कि असी सब दुनिया के जीव कर्मा के जाल में फसे हुए हाँ। जो असी पिछले जन्मों में कर्म किए हैं उन्हों का हूँ हिसाब किताब देन लगे हुए हाँ। उस तरह पैड़े खोटे पाप अच्छे कर्म भी फिर दिन रात करन लगे हुए हाँ। और पुले बैठे हाँ कि फिर इन्हों का हिसाब किताब देन वास्ते ऐसे ही 84 दे सानू जेलखाने विच आना पवेगा। जितना अरसा साडे सारिया कर्मा का हिसाब किताब खत्म नहीं होंदा, असी कदे भी वापस जाके परमात्मा दे मिलन दे काबल नहीं बन सकते। साडा देह दियां बंधना तो छुटकारा नहीं हो सकता। असी उस परमात्मा नूं मिलके मरण जम्मण दिया दुखां तो कदे असी निजात नहीं हासिल कर सकते। साड़ी आत्मा उस परमात्मा दी अंश है, असी उस सतनाम समुंदर दे कतरे हाँ। लेकिन इस जगह आके इसने मन का साथ ले लिया। मन अगे इंद्रिया के भोगां विशिया वकारां शराबां कबाबां दुनिया के तंदियां दुनिया के शकलां दुनिया के पदार्थों का आशक है। जो जो मन इन्हां इंद्रिया के भोगां विच फस के रचना के शकलां नाल प्यार रचना के पदार्थों नाल प्यार पा के कर्म करता है उन्हां दा नतीजा साथ साथ साड़ी आत्मा नूं भी देना पैंदा है। इस दुनिया नूं आम संतां महात्मा ने कर्म भूमि या कर्मा संदला खेत कह के याद किया है। अगर असी खेत के अंदर मिर्चां दा बीज पाउंदे हाँ सानू उस खेत अंदर मिर्चां दी फसल इकट्ठी करन वास्ते जाना पैंदा है। अगर असी सेब का पौधा लगाने हाँ असी उस खेत अंदरों सेब के फल खाने के हकदार हो जाते हाँ। स्वामी जी समझाते हैं कर्म जो जो करेगा तू वही फिर भोग ना भरना। अच्छे कर्म करते हाँ अच्छा नतीजा भुगतन वास्ते आ जाते हाँ। मंदे कर्म करते हाँ मंदा नतीजा भुगतन वास्ते आ जाते हाँ। ना अच्छिया कर्मा करके कदे कोई देह दिया बंधना तो आज़ाद हो सकता है, ना कोई बुरिया कर्मा दे कारण मरण जमण दिया दुखा तो छुटकारा हो सकता है। अगर नेक कर्म भी करते हाँ राजे महाराजे बन जाते हाँ, कौमां मजहबां मुल्कां दी हकूमत लैके आ जाते हाँ। लोहे दियां जंजीरां उतर जाणगियां, सोने दियां बेड़ियां पै जाणगियां। ज़्यादा तो ज़्यादा असी बैकुंठा और स्वर्गां तक चले जाने हाँ, वो भी भोग जोनिया हन। फिर सानू वापस ऐसे 84 दे जेल खाने विच आना पैंदा है। अगर बुरे कर्म करते हाँ फिर तो नरक और 84 तैयार ही रहिंदी है। क्या राजा क्या प्रजा क्या अमीर क्या गरीब क्या औरत क्या आदमी, सब दुनिया के जीव इस जगह आके आपो अपने कर्मों का हिसाब किताब दे रहे हैं। और ये भी सानू पता है कि जिथे भी असी जाके जन्म लेने हाँ उस जामे अंदर बैठ के सानू दुख और मुसीबत सहनियां पैंदियां हैं। किसी भी जामे अंदर जाके आपां कदे सुख नहीं हासिल कर सकते, आपां कदे शांति नहीं प्राप्त कर सकते। जदों इंसान दे जामे विच अपनी ये दुर्दशा और हालत है, हेठले जामियां विच जाके जो जो सानू दुख और मुसीबतां भुगतनियां पैंदियां हैं रूह कंबदी है। कदे सोचा भी नहीं जा सकता, कदे बयान भी नहीं किया जा सकता। जितना चिर इन्हां सारिया कर्मां दा सिलसिला खत्म नहीं हुंदा उतना अरसा
ਅਸੀਂ ਕਿਸ ਤਰ੍ਹਾਂ ਮਰਨ ਜੰਮਣ ਦੇ ਦੁੱਖਾਂ ਤੋਂ ਛੁਟਕਾਰਾ ਹਾਸਲ ਕਰ ਸਕਦੇ ਹਾਂ। ਇਹ ਸਾਡੇ ਤਿੰਨ ਕਿਸਮ ਦੇ ਕਰਮ ਹਨ। ਇੱਕ ਤਾਂ ਪ੍ਰਲੱਭਤ ਕਰਮ ਹੈ, ਜਿਹੜੇ ਅਸੀਂ ਦੇਹ ਵਿੱਚ ਬੈਠ ਕੇ ਪਿਛਲੇ ਜਨਮਾਂ ਦੇ ਕੀਤੇ ਹੋਣੇ, ਹੁਣ ਸਰੀਰ ਵਿੱਚ ਬੈਠ ਕੇ ਭੁਗਤਣ ਲੱਗੇ ਹੋਏ ਹਾਂ। ਇੱਕ ਜਿਹੜਾ ਅੱਗੇ ਵਾਸਤੇ ਅਸੀਂ ਬੀਜ ਪਾਈ ਜਾਂਦੇ ਹਾਂ, ਔਰ ਤੀਸਰੇ ਜਿਹੜੇ ਕਿ ਪਿਛਲੇ ਜਨਮਾਂ ਦੇ ਕਰਮ ਆਹਿਸਤਾ ਆਹਿਸਤਾ ਜਿਹੜੇ ਇਕੱਠੇ ਹੁੰਦੇ ਚਲੇ ਜਾ ਰਹੇ ਆ, ਉਹ ਅੱਛਾ ਖਾਸਾ ਕਰਮਾਂ ਦਾ ਇੱਕ ਬੜਾ ਵੱਡਾ ਸਾਰਾ ਭੰਡਾਰ ਬਣ ਜਾਂਦਾ ਹੈ। ਤੁਸੀਂ ਸੋਚੋ, ਅਗਰ ਇੱਕ ਜਾਮੇ ਦੇ ਅੰਦਰ ਕਿਸੇ ਨੇ 1000 ਬੱਕਰੀਆਂ ਦਾ ਗਲ ਕੱਟਿਆ ਹੈ, 1000 ਮੁਰਗੀਆਂ ਦਾ ਗਲ ਕੱਟਿਆ ਹੈ, ਉਹ ਅਗਲੇ ਜਨਮ ਦੇ ਅੰਦਰ ਅਗਰ ਉਸਦੀ ਪ੍ਰਲੱਭਤ ਬਣੇਗੀ, ਉਹ 150-200-300 ਬੱਕਰੀਆਂ ਦੇ ਗਲੇ ਕੱਟਣ ਦਾ ਹਿਸਾਬ ਦੇ ਸਕੇਗਾ। ਬਾਕੀ ਜਿਤਨੇ ਵੀ ਉਹਦੇ ਕਰਮਾਂ ਦਾ ਸਿਲਸਿਲਾ ਹੈ, ਉਹ ਕਰਮਾਂ ਦੇ ਸਟੋਰ ਵਿੱਚ ਜਾ ਕੇ ਜਮ੍ਹਾਂ ਹੋ ਜਾਂਦਾ ਹੈ। ਸੋ ਜਿਤਨਾ ਚਿਰ ਹਰ ਕਿਸਮ ਦੇ ਕਰਮਾਂ ਦਾ ਹਿਸਾਬ ਖਤਮ ਨਹੀਂ ਹੁੰਦਾ, ਉਤਨਾ ਚਿਰ ਸਾਡੀ ਆਤਮਾ ਕਦੇ ਨਿਰਮਲ ਨਹੀਂ ਹੋ ਸਕਦੀ, ਪਿਓਰ ਨਹੀਂ ਹੋ ਸਕਦੀ, ਪਵਿੱਤਰ ਨਹੀਂ ਹੋ ਸਕਦੀ। ਸੋ ਅਸੀਂ ਤਿੰਨੇ ਕਿਸਮ ਦੇ ਕਰਮਾਂ ਦਾ ਹਿਸਾਬ ਕਿਤਾਬ ਖਤਮ ਕਰਨਾ ਹੈ। ਇਹਨਾਂ ਸਾਰੀਆਂ ਕਰਮਾਂ ਦਾ ਜਿਹੜਾ ਸੰਬੰਧ ਹੈ, ਤਲਕ ਹੈ, ਉਹ ਸਾਡੇ ਮਨ ਦੇ ਨਾਲ ਤਲਕ ਹੈ। ਸੋ ਇਸ ਵਾਸਤੇ ਜਿਤਨਾ ਚਿਰ ਮਨ ਕਰਮਾਂ ਦੇ ਜਾਲ ਵਿੱਚ ਫਸਿਆ ਹੋਇਆ ਹੈ, ਉਤਨਾ ਅਰਸਾ, ਕਿਉਂਕਿ ਆਤਮਾ ਨੇ ਮਨ ਦਾ ਸਾਥ ਲਿਆ ਹੋਇਆ ਹੈ, ਉਸਨੂੰ ਵੀ ਇਹਨਾਂ ਕਰਮਾਂ ਕਰਕੇ ਇਸ 84 ਦੇ ਜੇਲ੍ਹ ਖਾਨੇ ਵਿੱਚ ਆ ਕੇ ਦੁਖੀ ਹੋਣਾ ਪੈਂਦਾ ਹੈ। ਜਦੋਂ ਸੰਤ ਮਹਾਤਮਾ ਦੇਖਦੇ ਹਨ ਕਿ ਅਸੀਂ ਦੁਨੀਆਂ ਦੇ ਜੀਵ ਕਰਮਾਂ ਦੇ ਜਾਲ ਵਿੱਚ ਫਸ ਕੇ ਮਨ ਦੇ ਤਾਬੇ ਹੋ ਕੇ ਇਸ ਸੰਸਾਰ ਵਿੱਚ ਆ ਕੇ ਬੜੇ ਦੁਖੀ ਹੋ ਰਹੇ ਹਾਂ, ਬੜੇ ਤੜਫਣ ਲੱਗੇ ਹੋਏ ਹਾਂ, ਉਹ ਸਾਡੇ 'ਤੇ ਦਇਆ ਮਿਹਰ ਬਖਸ਼ਿਸ਼ ਕਰਕੇ, ਜਾਂ ਤਾਂ ਕਹਿ ਲਓ ਖੁਦ ਇਨਸਾਨ ਦਾ ਜਾਮਾ ਧਾਰ ਕੇ ਦੁਨੀਆਂ ਵਿੱਚ ਸਾਨੂੰ ਕੱਢਣ ਵਾਸਤੇ ਆ ਜਾਂਦਾ ਹੈ। ਜਿਸ ਤਰ੍ਹਾਂ ਸਵਾਮੀ ਜੀ ਨੇ ਕਿਹਾ ਸੀ, ਰਾਧਾ ਸਵਾਮੀ ਤਰ੍ਹਾਂ ਨਾਲ ਰੂਪ ਜਗਤ ਮੈਂ ਗੁਰੂ ਹੋਵੇ ਜੀਵ ਵਿੱਚ ਤਾਏ, ਕਿ ਕਿਆ ਉਹ ਕੁੱਲ ਮਾਲਕ ਇਨਸਾਨ ਦੇ ਜਾਮੇ ਵਿੰਦਰ ਆ ਕੇ ਇਸ ਦੁਨੀਆ ਦੇ ਅੰਦਰ ਆਪਣੀ ਭਗਤੀ, ਆਪਣਾ ਸਾਡੇ ਅੰਦਰ ਪਿਆਰ ਪੈਦਾ ਕਰਦਾ ਹੈ, ਗੁਰੂ ਦੇ ਰੂਪ ਦੇ ਅੰਦਰ ਸਾਨੂੰ ਮਾਲਕ ਦੇ ਭਗਤੀ ਵਿੱਚ ਲਗਾਉਂਦਾ ਹੈ, ਔਰ ਫਿਰ ਸਾਨੂੰ ਵਾਪਸ ਜਾ ਕੇ ਉਸ ਪਰਮਾਤਮਾ ਦੇ ਨਾਲ ਮਿਲਾ ਦਿੰਦਾ ਹੈ। ਇਸੇ ਵਾਸਤੇ ਬੁੱਲੇ ਸ਼ਾਹ ਨੇ ਕਿਹਾ ਸੀ, ਮੌਲਾ ਆਦਮੀ ਬਣਾਇਆ, ਉਹ ਪਰਮਾਤਮਾ ਇਨਸਾਨ ਦੇ ਜਾਮੇ ਵਿੱਚ ਦੁਨੀਆ ਵਿੱਚ ਆ ਕੇ ਸਾਨੂੰ ਇੱਥੋਂ ਕੱਢ ਕੇ ਆਪਣੇ ਨਾਲ ਮਿਲਾਉਂਦਾ ਹੈ, ਜਾਂ ਕਹਿ ਲਓ ਸਾਨੂੰ ਇੱਥੋਂ ਕੱਢਣ ਵਾਸਤੇ ਆਪਣੇ ਪਿਆਰੇ ਪੁੱਤ ਭੇਜ ਦਿੰਦਾ ਹੈ। ਸੰਤ ਮਹਾਤਮਾ ਸਾਨੂੰ ਇੱਥੇ ਸਾਡੇ ਅੰਦਰ ਮਾਲਕ ਦੇ ਮਿਲਣ ਦਾ ਸ਼ੌਕ ਔਰ ਪਿਆਰ ਪੈਦਾ ਕਰਨ ਵਾਸਤੇ ਭੇਜ ਦਿੰਦਾ ਹੈ, ਸਾਨੂੰ ਮਾਲਕ ਦੇ ਭਗਤੀ ਕਰਨ ਦਾ ਤਰੀਕਾ ਔਰ ਸਾਧਨ ਸਮਝਾਉਣ ਵਾਸਤੇ ਭੇਜ ਦਿੰਦੇ ਹਨ, ਤਾਂ ਕਿ ਅਸੀਂ ਉਹਨਾਂ ਦੇ ਦੱਸੇ ਹੋਏ ਉਪਦੇਸ਼ ਉੱਤੇ ਚੱਲ ਕੇ ਮਾਲਕ ਦੀ ਭਗਤੀ ਕਰਕੇ ਇਹਨਾਂ ਕਰਮਾਂ ਦੇ ਸਿਲਸਿਲੇ ਨੂੰ ਖਤਮ ਕਰ ਸਕੀਏ ਔਰ ਵਾਪਸ ਜਾ ਕੇ ਉਸ ਪਰਮਾਤਮਾ ਨਾਲ ਮਿਲ ਸਕੀਏ। ਉਹ ਸੰਤ ਮਹਾਤਮਾ ਇੱਥੇ ਆ ਕੇ ਵੀ ਪਰਮਾਤਮਾ ਦੇ ਨਾਲ ਮਿਲੇ ਹੋਏ ਹੁੰਦੇ ਹਨ, ਉਹਨਾਂ ਦੇ ਅੰਦਰ ਔਰ ਪਰਮਾਤਮਾ ਦੇ ਅੰਦਰ ਕੋਈ ਵੀ ਭਿੰਨ ਔਰ ਭੇਦ ਨਹੀਂ ਹੁੰਦਾ। ਇਸੇ ਵਾਸਤੇ ਗੁਰੂ ਘਰ ਨੇ ਸਮਝਾਇਆ ਸੀ, ਗੁਰ ਪਰਮੇਸ਼ੁਰ ਇੱਕੋ ਜਾਂ, ਗੁਰਮੁਖਾਂ ਦੇ ਅੰਦਰ ਔਰ ਪਰਮਾਤਮਾ ਦੇ ਅੰਦਰ ਕੋਈ ਵੀ ਭਿੰਨ ਔਰ ਭੇਦ ਨਹੀਂ ਹੈ। ਇਹੋ ਕ੍ਰਾਈਸਟ ਨੇ ਕਿਹਾ ਸੀ, ਆਈ ਐਂਡ ਮਾਈ ਫਾਦਰ ਆਰ ਵਨ, ਮੈਂ ਔਰ ਮੇਰਾ ਜਿਹੜਾ ਪਰਮਾਤਮਾ ਹੈ, ਪਰਮੇਸ਼ੁਰ ਹੈ, ਅਸੀਂ ਇੱਕੋ ਹੀ ਹਾਂ, ਸਾਡੇ ਅੰਦਰ ਕੋਈ ਵੀ ਫਰਕ ਨਹੀਂ ਹੈ। ਗੁਰੂ ਨਾਨਕ ਸਾਹਿਬ ਬਹੁਤ ਹੀ ਖੂਬਸੂਰਤ ਤਰੀਕੇ ਨਾਲ ਸਮਝਾਉਂਦੇ ਹਨ, ਖੰਡ ਪਤਾਲ ਦੀਪ ਸਭ ਲੋਆ ਕਾਲੇ ਵਸ ਆਪ ਪ੍ਰਭ ਕੀਆ। ਉਸ ਪਰਮਾਤਮਾ ਨੇ ਸਾਰੀ ਦੁਨੀਆ ਦੀ ਰਚਨਾ ਪੈਦਾ ਕਰਕੇ, ਖੰਡ ਪਤਾਲ ਦੀਪ ਵਗੈਰਾ ਜੋ ਕੁਛ ਵੀ ਤੁਸੀਂ ਦੇਖਦੇ ਹੋ, ਇਸ ਦਾ ਇੰਤਜ਼ਾਮ ਕਾਲ ਦੇ ਸਪੁਰਦ ਕਰ ਦਿੱਤਾ ਹੈ। ਕਾਲ ਦੀ ਹੱਦ ਬ੍ਰਹਮ ਤਿਕਰ ਹੈ ਤੇ ਲੋਕੀ ਤਿਕਰ ਹੈ। ਜੋ ਜੋ ਕੁਛ ਕਾਲ ਦੇ ਦਾਇਰੇ ਦੇ ਅੰਦਰ ਹੈ, ਉਹ ਸਭ ਮਰਨ ਜੰਮਣ ਦੀਆਂ ਦੁੱਖਾਂ ਵਿੱਚ ਫਸੇ ਹੋਏ ਹਨ। ਜਿਤਨਾ ਚਿਰ ਅਸੀਂ ਕਾਲ ਦੇ ਦਾਇਰੇ 'ਚੋਂ ਪਾਰ ਨਹੀਂ ਜਾਵਾਂਗੇ, ਅਸੀਂ ਤਿਰਕੁਟੀ ਤੋਂ ਪਾਰ ਨਹੀਂ ਜਾਵਾਂਗੇ, ਉਤਨਾ ਅਰਸਾ ਸਾਡਾ ਮਰਨ ਜੰਮਣ ਦੀਆਂ ਦੁੱਖਾਂ ਤੋਂ ਕਦੇ ਵੀ ਛੁਟਕਾਰਾ ਨਹੀਂ ਹੋ ਸਕਦਾ। ਅਸੀਂ ਕਿਸ ਤਰ੍ਹਾਂ ਮਨ ਔਰ ਮਾਇਆ ਦੇ ਦਾਇਰੇ ਤੋਂ ਪਾਰ ਜਾ ਸਕਦੇ ਹਾਂ, ਕਿਸ ਤਰ੍ਹਾਂ ਕਰਮਾਂ ਦੇ ਦਾਇਰੇ ਤੋਂ ਪਾਰ ਜਾ ਸਕਦੇ ਹਾਂ,
ਗੁਰੂ ਨਾਨਕ ਸਾਹਿਬ ਫਰਮਾਉਂਦੇ ਹਨ, ਨੇਚਰ ਏਕ ਆਪ ਅਵਨਾਸ਼ੀ ਸੋ ਨੇਚਰ ਜੋ ਤਿਸੇ ਧਿਆਏ ਦਾ, ਉਹ ਪਰਮੇਸ਼ੁਰ ਜਿਸਨੇ ਸਾਰੀ ਦੁਨੀਆਂ ਦੀ ਰਚਨਾ ਪੈਦਾ ਕੀਤੀ ਹੈ, ਔਰ ਉਹ ਪਰਮਾਤਮਾ ਨੇਚਰ ਹੈ, ਉਹ ਕਦੇ ਮਰਨ ਜੰਮਣ ਦੇ ਦੁੱਖਾਂ ਵਿੱਚ ਨਹੀਂ ਆਉਂਦਾ, ਕਿਉਂਕਿ ਉਹ ਪਰਮਾਤਮਾ ਖੁਦ ਸੱਚਖੰਡ ਵਿੱਚ ਬੈਠਾ ਹੋਇਆ ਹੈ। ਜਿਹੜੇ ਉਸ ਪਰਮਾਤਮਾ ਦੀ ਭਗਤੀ ਕਰਦੇ ਹਨ, ਉਸ ਪਰਮਾਤਮਾ ਨਾਲ ਪਿਆਰ ਕਰਦੇ ਹਨ, ਉਹ ਵੀ ਨੇਚਰ ਹੋ ਜਾਂਦੇ ਹਨ, ਉਹਨਾਂ ਦਾ ਵੀ ਮਰਨ ਜੰਮਣ ਦੇ ਦੁੱਖਾਂ ਤੋਂ ਛੁਟਕਾਰਾ ਹੋ ਜਾਂਦਾ ਹੈ। ਉਹ ਪਰਮਾਤਮਾ ਤਾਂ ਅਸੀਂ ਕਦੇ ਦੇਖਿਆ ਨਹੀਂ, ਸੁਣੀਆਂ ਸੁਣਾਈਆਂ ਗੱਲਾਂ ਹਨ ਕਿ ਉਹ ਸੱਚਖੰਡ ਵਿੱਚ ਬੈਠਾ ਹੈ, ਕਿਉਂਕਿ ਸਾਨੂੰ ਤਾਂ ਉਹਦੀ ਸ਼ਕਲ ਦਾ ਵੀ ਪਤਾ ਨਹੀਂ, ਰੰਗ ਰੂਪ ਦਾ ਵੀ ਪਤਾ ਨਹੀਂ। ਇਸ ਵਾਸਤੇ ਅਸੀਂ ਕਿਸ ਤਰ੍ਹਾਂ ਉਸ ਮਾਲਕ ਨਾਲ ਪਿਆਰ ਕਰੀਏ। ਗੁਰੂ ਨਾਨਕ ਸਾਹਿਬ ਕਹਿੰਦੇ, ਹਰ ਕਾ ਸੇਵਕ ਸੋ ਹਰ ਜਿਹਾ, ਭੇਦ ਨਾ ਜਾਣੋ ਮਾਨਸ ਦੇਹਾ। ਜਿਹੜੇ ਮਾਲਕ ਦੇ ਭਗਤ ਔਰ ਮਾਲਕ ਦੇ ਪਿਆਰੇ ਹਨ, ਉਹ ਮਾਲਕ ਦੀ ਭਗਤੀ ਕਰਕੇ ਮਾਲਕ ਦੇ ਰੂਪ ਹੋ ਜਾਂਦੇ ਹਨ। ਉਹਨਾਂ ਦਾ ਪਰਮਾਤਮਾ ਨਾਲ ਕੀ ਰਿਸ਼ਤਾ ਹੈ, ਕੀ ਤਲਕ ਹੈ? ਜਿਉਂ ਜਲ ਤਰੰਗ ਉੱਠੇ ਬਹੁ ਪਾਤੀ, ਫਿਰ ਸਰਲੇ ਸਰਲ ਸਮਾਏਂਦਾ। ਜਿਸ ਤਰ੍ਹਾਂ ਸਮੁੰਦਰ ਦੇ ਅੰਦਰ 2-4 ਮਿੰਟ ਵਾਸਤੇ ਇੱਕ ਲਹਿਰ ਉੱਠਦੀ ਹੈ, ਫਿਰ ਉਹ ਲਹਿਰ ਵਾਪਸ ਜਾ ਕੇ ਸਮੁੰਦਰ ਵਿੱਚ ਸਮਾ ਜਾਂਦੀ ਹੈ। ਜੋ ਇੱਕ ਲਹਿਰ ਦਾ ਸਮੁੰਦਰ ਦੇ ਨਾਲ ਰਿਸ਼ਤਾ ਹੈ, ਤਲਕ ਹੈ, ਉਹ ਮਾਲਕ ਦੇ ਭਗਤਾਂ ਔਰ ਪਿਆਰਿਆਂ ਦਾ, ਸੰਤਾਂ ਦਾ, ਉਸ ਪਰਮਾਤਮਾ ਦੇ ਨਾਲ ਤਲਕ ਹੁੰਦਾ ਹੈ। ਲਹਿਰ ਕਿਤਨੀ ਵੀ ਉੱਚੀ ਕਿਉਂ ਨਾ ਹੋਵੇ, ਲੇਕਿਨ ਉਹ ਸਮੁੰਦਰ ਤੋਂ ਅਲੱਗ ਕਦੇ ਨਹੀਂ ਹੁੰਦੀ, ਸਮੁੰਦਰ ਦਾ ਹਮੇਸ਼ਾ ਹਿੱਸਾ ਹੀ ਰਹਿੰਦੀ ਹੈ। ਅਗਰ ਕੋਈ ਚੀਜ਼ ਅਸੀਂ ਲਹਿਰ ਦੇ ਸਪੁਰਦ ਕਰ ਦਿੰਦੇ ਹਾਂ, ਲਹਿਰ ਉਸ ਚੀਜ਼ ਨੂੰ ਨਾਲ ਲੈ ਕੇ ਸਮੁੰਦਰ ਦੀ ਤਹਿ ਵਿੱਚ ਜਾ ਕੇ ਸਮਾ ਜਾਂਦੀ ਹੈ। ਇਸੇ ਤਰ੍ਹਾਂ ਸੰਤ ਮਹਾਤਮਾ ਉਹ ਸਤਨਾਮ ਦੇ ਸਮੁੰਦਰ ਦੀਆਂ ਲਹਿਰਾਂ ਹੁੰਦੇ ਹਨ, ਦੁਨੀਆਂ ਵਿੱਚ ਆ ਕੇ ਸ਼ਬਦ ਦਾ ਹੋਕਾ ਦਿੰਦੇ ਹਨ, ਨਾਮ ਦਾ ਹੋਕਾ ਦਿੰਦੇ ਹਨ, ਮਾਲਕ ਦੇ ਭਗਤੀ ਔਰ ਪਿਆਰ ਦਾ ਹੋਕਾ ਦਿੰਦੇ ਹਨ, ਔਰ ਸਾਡੇ ਖਿਆਲ ਨੂੰ ਉਸ ਸ਼ਬਦ ਔਰ ਨਾਮ ਦੇ ਨਾਲ ਜੋੜ ਕੇ ਸਾਨੂੰ ਵੀ ਉਸੇ ਲਹਿਰ ਦੇ ਅੰਦਰ ਸਮਾ ਦਿੰਦੇ ਹਨ, ਸਾਨੂੰ ਵੀ ਨਾਲ ਲੈ ਕੇ ਉਸ ਲਹਿਰ ਦੇ ਜ਼ਰੀਏ ਸਮੁੰਦਰ ਵਿੱਚ ਜਾ ਕੇ ਹਮੇਸ਼ਾ ਵਾਸਤੇ ਸਮਾ ਜਾਂਦੇ ਹਨ। ਇਸ ਵਾਸਤੇ ਅਸੀਂ ਉਹਨਾਂ ਗੁਰਮੁਖਾਂ ਨਾਲ ਪਿਆਰ ਕਰਦੇ ਹਾਂ, ਇਸ ਵਾਸਤੇ ਅਸੀਂ ਉਹਨਾਂ ਗੁਰਮੁਖਾਂ ਦੀ ਸੰਗਤ ਕਰਦੇ ਹਾਂ, ਗੁਰਮੁਖਾਂ ਦੀ ਸੋਭਤ ਕਰਦੇ ਹਾਂ। ਸੋ ਜਦੋਂ ਪਰਮਾਤਮਾ ਸਾਨੂੰ ਇਹਨਾਂ ਕਰਮਾਂ ਦੇ ਜਾਲ ਤੋਂ ਛੁਡਾਉਣਾ ਚਾਹੁੰਦਾ ਹੈ, ਉਹ ਸਾਨੂੰ ਸੰਤਾਂ ਮਹਾਤਮਾ ਨੂੰ ਸਾਡੇ ਕੋਲ ਭੇਜ ਦਿੰਦਾ ਹੈ। ਉਹ ਸਾਨੂੰ ਕੀ ਸਮਝਾਉਂਦੇ ਹਨ? ਪਾਮ ਆਪਣੇ ਚਲੋ ਪਾਈ, ਪਰਾਏ ਦੇਸ਼ ਨਹੀਂ ਰਹਿਣਾ। ਕਾਮ ਆਪਣਾ ਕਰੋ ਜਾਈ, ਪਰਾਏ ਕਾਮ ਨਹੀਂ ਫਸਣਾ। ਨਾਮ ਗੁਰ ਕਾ ਸੰਭਾਲੇ ਚਲ, ਯਹੀ ਹੈ ਦਾਮ ਗਠਬੰਧਨਾ। ਇਹ ਦੇਸ਼ ਤੁਹਾਡਾ ਦੇਸ਼ ਨਹੀਂ ਹੈ, ਇਹ ਕੌਮ ਤੁਹਾਡੀ ਕੌਮ ਨਹੀਂ ਹੈ, ਇਹ ਮਜ਼ਹਬ ਤੁਹਾਡਾ ਮਜ਼ਹਬ ਨਹੀਂ ਹੈ। ਤੁਹਾਡਾ ਦੇਸ਼ ਸੱਚਖੰਡ ਹੈ, ਤੁਹਾਡੀ ਕੌਮ ਸਤਨਾਮ ਹੈ, ਤੁਹਾਡਾ ਮਜ਼ਹਬ ਮਾਲਕ ਦਾ ਇਸ਼ਕ ਔਰ ਮਾਲਕ ਦਾ ਪਿਆਰ ਹੈ। ਤੁਸੀਂ ਤਾਂ ਪ੍ਰਦੇਸੀਆਂ ਵਾਂਗੂ ਇਸ ਦੁਨੀਆਂ ਵਿੱਚ ਆ ਕੇ ਭਟਕਦੇ ਫਿਰਦੇ ਹੋ, ਤੜਫਦੇ ਫਿਰਦੇ ਹੋ, ਔਰ ਤੁਸੀਂ ਇੱਥੇ ਆ ਕੇ ਆਪਣੇ ਘਰ ਵਾਪਸ ਚੱਲੋ, ਆਪਣੇ ਅਸਲ ਦੀ ਖੋਜ ਕਰੋ, ਆਪਣੇ ਅਸਲ ਨੂੰ ਮਿਲਣ ਦੀ ਕੋਸ਼ਿਸ਼ ਕਰੋ, ਔਰ ਤੁਸੀਂ ਇੱਥੇ ਪਰਾਇਆ ਧੰਦਿਆਂ ਵਿੱਚ ਸਾਰੀ ਉਮਰ ਫਸੇ ਰਹਿੰਦੇ ਹੋ। ਪਰਾਏ ਧੰਦੇ ਕਿਹੜੇ ਹਨ? ਪੁੱਤਰਾਂ ਧੀਆਂ ਦੇ ਕੰਮ ਕਾਜ, ਕੌਮਾਂ ਮਸਬਾਂ ਮੁਲਕਾਂ ਦੀ ਮਾਣ ਵਡਿਆਈ, ਧਨ ਦੌਲਤ ਦੇ ਕੰਮ ਕਾਜ, ਇਹ ਜੋ ਵੀ ਉਸ ਮਾਲਕ ਦੀ ਭਗਤੀ ਤੋਂ ਇਲਾਵਾ ਅਸੀਂ ਦੇਹ ਵਿੱਚ ਬੈਠ ਕੇ ਧੰਦੇ ਕਰਦੇ ਹਾਂ, ਇਹ ਸਵਾਮੀ ਜੀ ਸਭ ਇਹਨਾਂ ਨੂੰ ਪਰਾਏ ਧੰਦੇ ਕਹਿੰਦੇ ਹਨ। ਆਪ ਫਰਮਾਉਂਦੇ ਹਨ, ਇਹ ਜਿਹੜਾ ਇਨਸਾਨ ਦਾ ਜਾਮਾ ਮਾਲਕ ਨੇ ਬਖਸ਼ਿਆ ਹੈ, ਇਹ ਤੁਹਾਨੂੰ ਪਰਾਇਆ ਧੰਦਿਆਂ ਵਾਸਤੇ ਨਹੀਂ ਬਖਸ਼ਿਆ, ਤੁਹਾਨੂੰ ਆਪਣੇ ਕੰਮ ਵਾਸਤੇ ਬਖਸ਼ਿਆ ਹੈ। ਆਪਣਾ ਕੰਮ ਕਿਹੜਾ ਹੈ? ਜਿਹੜਾ ਸਾਨੂੰ ਦੇਹ ਦੀਆਂ ਬੰਧਨਾਂ ਤੋਂ ਆਜ਼ਾਦ ਕਰਦਾ ਹੈ, ਜਿਹੜਾ ਸਾਨੂੰ ਵਾਪਸ ਜਾ ਕੇ ਉਸ ਪਰਮਾਤਮਾ ਦੇ ਨਾਲ ਬੁਲਾਉਂਦਾ ਹੈ। ਉਹ ਕੀ ਕੰਮ ਹੈ? ਨਾਮ ਗੁਰ ਕਾ ਸੰਭਾਲੇ ਚੱਲ, ਯਹੀ ਹੈ ਦਾਮ ਗਠਬੰਧਨਾ। ਉਹਨਾਂ ਗੁਰਮੁਖਾਂ ਕੋਲ ਜਾ ਕੇ ਮਾਲਕ ਦੀ ਭਗਤੀ ਕਰੋ, ਸ਼ਬਦ ਦੀ ਕਮਾਈ ਕਰੋ, ਨਾਮ ਦੀ ਕਮਾਈ ਕਰੋ, ਇਹ ਤੁਹਾਡਾ ਅਸਲੀ ਤੋਸਾ ਹੈ। ਇਸ ਦੌਲਤ ਨੂੰ ਹਾਸਲ ਕਰਕੇ ਜ਼ਿੰਦਗੀ ਦੇ ਵੀ 4 ਦਿਨ ਸੁੱਖ ਔਰ ਸ਼ਾਂਤੀ ਦੇ ਕੱਟ ਜਾਵੋਗੇ, ਔਰ ਉਸ ਨੂੰ ਪੱਲੇ ਬੰਨ੍ਹ ਕੇ ਦੁਨੀਆ 'ਚੋਂ ਸਾਥ ਲੈ ਜਾਵੋਗੇ। ਬਾਕੀ ਜੋ ਮਰਜ਼ੀ ਦੁਨੀਆ ਅੰਦਰ ਧਨ ਦੌਲਤ ਇਕੱਠੇ ਕਰ ਲਓ, ਜਾਇਦਾਦਾਂ ਇਕੱਠੀਆਂ ਕਰ ਲਓ, ਜ਼ਮੀਨਾਂ ਇਕੱਠੇ ਕਰ ਲਓ,
ਪੁੱਤਰਾਂ ਧੀਆਂ ਦਾ ਪਿਆਰ ਇਕੱਠੇ ਕਰ ਲਓ, ਕੌਮਾਂ ਮਜ਼ਹਬਾਂ ਦੀ ਵਾਹ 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 ਇਕੱਠੇ ਕਰ ਲਓ, ਕਿਸੇ ਨੇ ਤੁਹਾਡਾ ਸਾਥ ਨਹੀਂ ਦੇਣਾ। ਪੰਜਵੀਂ ਪਾਤਸ਼ਾਹੀ ਨੇ ਕਿਹਾ ਸੀ ਕਿ ਸੰਤ ਜਨੋ ਮਿਲ ਪਾਈਓ, ਸੱਚਾ ਨਾਮ ਸੰਭਾਲ ਤੋਸਾ ਬੰਧੂ ਜੀਵ ਕਾ ਇੱਥੇ ਉੱਥੇ ਨਾ। ਮਾਲਕ ਦੇ ਭਗਤਾਂ ਔਰ ਪਿਆਰਿਆਂ ਕੋ ਮਿਲ ਕੇ ਸੱਚੇ ਸ਼ਬਦ ਦੀ ਕਮਾਈ ਕਰੋ, ਸੱਚੇ ਨਾਮ ਦੀ ਕਮਾਈ ਕਰੋ। ਇਹ ਇੱਥੇ ਵੀ ਤੁਹਾਡੇ ਨਾਲ ਹੈ ਔਰ ਮੌਤ ਤੋਂ ਬਾਅਦ ਵੀ ਤੁਹਾਡੇ ਨਾਲ ਹੈ। ਇਹ ਜਿਹੜੀਆਂ ਇੱਥੇ ਚੀਜ਼ਾਂ ਨਾਲ ਹੈ ਤਾਂ ਜੀਂਦੇ ਜੀ ਹੀ ਤੁਹਾਡੇ ਲੋਕ ਤੁਹਾਡੇ ਕੋਲੋਂ ਹੱਥੋਂ ਹੱਥੀ ਖੋਈ ਜਾਂਦੇ ਹਨ, ਮੌਤ ਤੋਂ ਬਾਅਦ ਤੁਹਾਡੇ ਨਾਲ ਕਿੱਥੇ ਜਾਣੀਆਂ ਹਨ। ਗੁਰੂ ਨਾਨਕ ਸਾਹਿਬ ਕਹਿੰਦੇ ਬਿਨ ਨਾਮੇ ਕੋ ਸੰਗ ਨਾ ਸਾਥੀ, ਮੁਕਤੇ ਨਾਮ 'ਤੇ ਆਵਣਿਆ। ਅੱਛੀ ਤਰ੍ਹਾਂ ਇਸ ਚੀਜ਼ ਨੂੰ ਮਨ ਵਿੱਚ ਬਿਠਾ ਲਓ ਕਿ ਉਸ ਨਾਮ ਦੀ ਕਮਾਈ ਤੋਂ ਬਗੈਰ ਕੋਈ ਚੀਜ਼ ਤੁਹਾਡੇ ਨਾਲ ਨਹੀਂ ਜਾਣੀ। ਜਦੋਂ ਵੀ ਮੁਕਤੀ ਹਾਸਲ ਕਰੋਗੇ ਕੇਵਲ ਸ਼ਬਦ ਦੀ ਕਮਾਈ ਕਰਕੇ ਕਰੋਗੇ, ਨਾਮ ਦੀ ਕਮਾਈ ਕਰਕੇ ਕਰੋਗੇ। ਸੋ ਸੰਤ ਮਹਾਤਮਾ ਸਾਨੂੰ ਤਰੀਕਾ ਸਮਝਾਉਂਦੇ ਹਨ ਕਿਸ ਤਰ੍ਹਾਂ ਤੁਸੀਂ ਇਸ ਰਚਨਾ 'ਚੋਂ ਆਪਣਾ ਮੋਹ ਕੱਢਣਾ ਹੈ, ਇਸ ਰਚਨਾ 'ਚੋਂ ਆਪਣਾ ਪਿਆਰ ਕੱਢਣਾ ਹੈ, ਔਰ ਕਿਸ ਤਰ੍ਹਾਂ ਤੁਸੀਂ ਵਾਪਸ ਜਾ ਕੇ ਉਸ ਪਰਮਾਤਮਾ ਦੇ ਨਾਲ ਪਿਆਰ ਪਾਉਣਾ ਹੈ। ਉਹ ਕੀ ਸਮਝਾਉਂਦੇ ਹਨ ਕਿ ਸਾਡੇ ਜਿਸਮ ਦੇ ਅੰਦਰ ਜਿਹੜੇ ਰੂਹ ਔਰ ਮਨ ਦੀ ਜਗ੍ਹਾ ਹੈ ਉਹ ਹਰ ਇੱਕ ਦੇ ਅੱਖਾਂ ਦੇ ਪਿੱਛੇ ਹੈ। ਇਹ ਸਾਡਾ ਮਨ ਇੱਥੋਂ ਅੱਖਾਂ ਪਿੱਛੋਂ ਉਤਰ ਕੇ ਨਵਾਂ ਦੁਆਰਿਆਂ ਦੇ ਜ਼ਰੀਏ ਸਾਰੀ ਦੁਨੀਆ ਦੇ ਅੰਦਰ ਫੈਲ ਜਾਂਦਾ ਹੈ। ਇੱਥੇ ਬੈਠੇ ਕਦੇ ਬਾਲ ਬੱਚਿਆਂ ਦੇ ਮਤਲਬ ਸੋਚਦਾ ਹੈ, ਕਦੇ ਕੌਮਾਂ ਮਸਬਾਂ ਮੁਲਕਾਂ ਦੇ ਮਤਲਬ ਸੋਚਦਾ ਹੈ, ਕਦੇ ਦੁਨੀਆ ਦੀ ਧਨ ਦੌਲਤ ਦੇ ਮਤਲਬ ਸੋਚਦਾ ਹੈ। ਇਹ ਕਦੇ ਨਿਚਲਾ ਨਹੀਂ ਬੈਠਦਾ, ਕਿਸੇ ਨਾ ਕਿਸੇ ਚੀਜ਼ ਦੀ ਸੋਚ ਔਰ ਵਿਚਾਰ ਵਿੱਚ ਹੀ ਲੱਗਾ ਰਹਿੰਦਾ ਹੈ। ਇਹ ਜਿਹੜਾ ਸਾਡੇ ਮਨ ਨੂੰ ਸਾਰਾ ਦਿਨ ਸੋਚ ਔਰ ਵਿਚਾਰ ਦੀ ਆਦਤ ਪਈ ਹੋਈ ਹੈ, ਇਸੇ ਨੂੰ ਮਹਾਤਮਾ ਸਿਮਰਨ ਕਰਨਾ ਕਹਿੰਦੇ ਹਨ। ਔਰ ਜਿਸ ਦਾ ਵੀ ਆਪਾਂ ਦਿਨ ਰਾਤ ਸਿਮਰਨ ਕਰਦੇ ਹਾਂ ਉਹਨਾਂ ਦੀਆਂ ਸ਼ਕਲਾਂ ਵੀ ਸਾਡੇ ਅੱਖਾਂ ਅੱਗੇ ਆ ਜਾਂਦੀਆਂ ਹਨ। ਪੁੱਤਰਾਂ ਧੀਆਂ ਦਾ ਸਿਮਰਨ ਕਰਦੇ ਹਾਂ, ਪੁੱਤਰ ਧੀਆਂ ਅੱਖਾਂ ਅੱਗੇ ਆ ਜਾਣਗੇ। ਘਰ ਦੇ ਕਾਰੋਬਾਰ ਦਾ ਸਿਮਰਨ ਕਰਦੇ ਹਾਂ, ਘਰ ਦੇ ਕਾਰੋਬਾਰ ਅੱਖਾਂ ਅੱਗੇ ਆ ਜਾਣਗੇ। ਇਹਨੂੰ ਮਹਾਤਮਾ ਧਿਆਨ ਧਰਨਾ ਕਹਿੰਦੇ ਹਨ। ਹੁਣ ਜਿਸ ਦਾ ਕੋਈ ਸਿਮਰਨ ਕਰਦਾ ਹੈ ਉਸੇ ਦਾ ਉਹ ਧਿਆਨ ਧਰਨਾ ਸ਼ੁਰੂ ਕਰ ਦਿੰਦਾ ਹੈ। ਸੋ ਜਿਨ੍ਹਾਂ ਦਾ ਸਿਮਰਨ ਕਰਦੇ ਹਾਂ, ਧਿਆਨ ਧਰਦੇ ਹਾਂ, ਉਹਨਾਂ ਨਾਲ ਆਹਿਸਤਾ ਆਹਿਸਤਾ ਸਾਡੇ ਮਨ ਦਾ ਲਗਾਓ ਹੋ ਜਾਂਦਾ ਹੈ, ਸਾਡੇ ਮਨ ਦੀ ਅਫਿਨਿਟੀ ਹੋ ਜਾਂਦੀ ਹੈ, ਮੈਂਟਲ ਐਸੋਸੀਏਸ਼ਨ ਹੋ ਜਾਂਦੀ ਹੈ, ਪਿਆਰ ਹੋ ਜਾਂਦਾ ਹੈ। ਇਤਨਾ ਪ੍ਰੇਮ ਔਰ ਪਿਆਰ ਉਹਨਾਂ ਸ਼ਕਲਾਂ ਔਰ ਪਦਾਰਥਾਂ ਨਾਲ ਹੋ ਜਾਂਦਾ ਹੈ ਕਿ ਹੁਣ ਰਾਤ ਨੂੰ ਸੁਪਨੇ ਵੀ ਸਾਨੂੰ ਉਹਨਾਂ ਦੇ ਹੀ ਆਉਂਦੇ ਹਨ। ਮੌਤ ਦੇ ਵਕਤ ਉਹਨਾਂ ਦੀਆਂ ਹੀ ਸ਼ਕਲਾਂ ਸਿਨਮੇ ਦੇ ਸਕਰੀਨ ਦੀ ਤਰ੍ਹਾਂ ਅੱਖਾਂ ਅੱਗੇ ਆ ਕੇ ਖੜੀਆਂ ਹੋ ਜਾਂਦੀਆਂ ਹਨ। ਔਰ ਜਹਾਂ ਆਸਾ ਤਹਾਂ ਬਾਸਾ, ਜਿੱਧਰ ਸਾਡਾ ਆਖਰੀ ਵਕਤ ਖਿਆਲ ਹੁੰਦਾ ਹੈ ਅਸੀਂ ਦੁਨੀਆ ਦੇ ਚੀਜ਼ ਉਸੇ ਹੀ ਰੋਹ ਵਿੱਚ ਬਹਿਣਾ ਸ਼ੁਰੂ ਕਰ ਦਿੰਦੇ ਹਾਂ। ਕਿਹੜੀ ਚੀਜ਼ ਸਾਨੂੰ ਵਾਰ ਵਾਰ ਦੇਹ ਦੇ ਬੰਧਨਾਂ ਵਿੱਚ ਲਿਆਈ, ਦੁਨੀਆ ਦਾ ਮੋਹ ਔਰ ਪਿਆਰ ਲਿਆਇਆ? ਕਿਸ ਨੇ ਪੈਦਾ ਕੀਤਾ? ਸਿਮਰਨ ਔਰ ਧਿਆਨ ਦੇ ਪੈਦਾ ਕੀਤਾ। ਕਿੰਨਾ ਚੀਜ਼ਾਂ ਦੇ ਸਿਮਰਨ ਔਰ ਧਿਆਨ ਨੇ ਸੋਚੋ, ਜਿਨ੍ਹਾਂ ਨੇ ਨਾਸ਼ ਹੋ ਜਾਣਾ ਹੈ, ਜਿਨ੍ਹਾਂ ਨੇ ਫਨਾ ਹੋ ਜਾਣਾ ਹੈ। ਇਹ ਜੋ ਕੁਛ ਵੀ ਆਪਾਂ ਅੱਖਾਂ ਨਾਲ ਦੇਖਦੇ ਹਾਂ ਇਹ ਸਭ ਨੇ ਨਾਸ਼ ਹੋ ਜਾਣਾ ਹੈ, ਸਭ ਨੇ ਫਨਾ ਹੋ ਜਾਣਾ ਹੈ। ਸੋ ਸਵਾਮੀ ਜੀ ਸਮਝਾਉਂਦੇ ਹਨ ਕਿ ਸਿਮਰਨ ਔਰ ਧਿਆਨ ਦੀ ਤਾਂ ਕੁਦਰਤੀ ਆਪਾਂ ਆਦਤ ਪਾਏ ਹੀ ਬੈਠੇ ਹਾਂ, ਇਸ ਵਾਸਤੇ ਤੁਸੀਂ ਇਸ ਮਨ ਦੀ ਆਦਤ ਤੋਂ ਫਾਇਦਾ ਉਠਾਓ। ਸਿਮਰਨ ਨੂੰ ਸਿਮਰਨ ਕੱਟੇਗਾ, ਧਿਆਨ ਨੂੰ ਧਿਆਨ ਕੱਟੇਗਾ, ਲੇਕਿਨ ਤੁਸੀਂ ਉਸ ਚੀਜ਼ ਦਾ ਸਿਮਰਨ ਕਰੋ, ਧਿਆਨ ਧਰੋ ਜਿਹਨੇ ਕਦੇ ਨਾਸ਼ ਨਹੀਂ ਹੋਣਾ, ਜਿਹਨੇ ਕਦੇ ਫਲਾ ਨਹੀਂ ਹੋਣਾ। ਉਹ ਕੌਣ ਹੈ? ਸਿਰਫ ਇੱਕ ਪਰਮੇਸ਼ੁਰ ਹੈ, ਪਰਮਾਤਮਾ ਹੈ, ਜਿਹਦੇ ਹਜ਼ਾਰਾਂ ਅਨੇਕਾਂ ਹੀ ਨਾਮ ਹਰ ਇੱਕ ਨੇ ਆਪੋ ਆਪਣੇ ਪਿਆਰ ਵਿੱਚ ਆ ਕੇ ਰੱਖੇ ਹਨ। ਸੋ ਮਹਾਤਮਾ ਸਾਨੂੰ ਉਸ ਪਰਮਾਤਮਾ ਦੇ ਨਾਮ ਦਾ ਸਿਮਰਨ ਕਰਨ ਦਾ ਤਰੀਕਾ ਦੱਸਦੇ ਹਨ। ਅਸੀਂ ਉਹਨਾਂ ਦੇ ਸਮਝਾਉਣ ਦੇ ਮੁਤਾਬਕ ਸਿਮਰਨ ਦੇ ਜ਼ਰੀਏ ਆਪਣੇ ਫੈਲੇ ਹੋਏ ਖਿਆਲ ਨੂੰ ਫਿਰ ਵਾਪਸ ਰਿਟਰੇਸ ਕਰਕੇ ਅੱਖਾਂ ਪਿੱਛੇ ਇਕੱਠਾ ਕਰਨਾ ਹੈ, ਕਿਉਂਕਿ ਖਿਆਲ ਇੱਥੇ ਟਿਕਦਾ ਨਹੀਂ ਜਿਤਨਾ ਚਿਰ ਕਿਸੇ ਨਾ ਕਿਸੇ ਦੇ ਸਰੂਪ ਦਾ ਧਿਆਨ ਨਹੀਂ ਦਿੰਦੇ। ਕਿਸ ਦੇ ਸਰੂਪ ਦਾ ਧਿਆਨ ਦੇਣਾ ਹੈ? ਕਿਉਂਕਿ ਪਰਮਾਤਮਾ ਦੇ ਸਰੂਪ ਦਾ ਤਾਂ ਆਪਾਂ ਨੂੰ ਪਤਾ ਨਹੀਂ ਹੈ। ਅਸੀਂ ਗੁਰਮੁਖਾਂ ਦੇ ਸਰੂਪ ਦਾ ਧਿਆਨ ਦੇਣਾ ਹੈ, ਕਿਉਂਕਿ ਉਹਨਾਂ ਦਾ ਜਿਹੜਾ ਅਸਲੀ ਸਰੂਪ ਹੁੰਦਾ ਹੈ ਉਹ ਸ਼ਬਦ ਹੁੰਦਾ ਹੈ, ਉਹ ਨਾਮ ਹੁੰਦਾ ਹੈ। ਔਰ ਸਾਡਾ ਵੀ ਜਿਹੜਾ ਅਸਲੀ ਗੁਰੂ ਹੈ ਉਹ ਸ਼ਬਦ ਹੈ, ਉਹ ਨਾਮ ਹੈ।
परमात्मा का भी जड़ा असली स्वरूप है वो शब्द है वो नाम है। इस वास्ते गुरु नानक साहब ने कहा सी वाहो वाहो बाणी निरंकार है, वो जिहड़ी बाणी है शब्द है नाम है वो ही परमात्मा है। क्राइस्ट ने कहा सी वर्ड इज गॉड, ये जिहड़ा शब्द है इहो ही परमात्मा है। और गुरु नानक साहब कहिंदे कि शब्द गुरु सुरत तुन चेला, साडा असली गुरु ही शब्द है और ये जिहड़ी साडी आत्मा है उस शब्द की सेवक है। ये जिहड़ा जिसम है ये तो सेवक भी इत्थे छड़ जाता है गुरमुख भी इत्थे छड़ जाता है, लेकिन जो सेवक जिसम के अंदर बैठ के अपने ख्याल नूं अंदर गुरमुखां दे जरिए शब्द दे नाल जोड़ लैंदा है वह शब्द सेवक की आत्मा नूं नहीं छड़दा। इस वास्ते असी उन्हां गुरमुखां दे सरूप का ध्यान धरदे हाँ ताकि उन्हां दे ध्यान दे जरिए साडा ख्याल अंदर सच्चे शब्द दे नाल जुड़ जावे, सच्चे नाम दे नाल जुड़ जावे जिहड़ा कि साडा असली गुरु है। और परमात्मा का भी असली रूप वो शब्द है और साडी आत्मा भी उस शब्द की एक किरण है। इस वास्ते महात्मा कहिंदे हन कि पोटेंशली हर एक इंसान परमात्मा ही है, परमात्मा का रूप है। तुसी देखो समुंदर विच भी पानी है, बदलों विच भी पानी है, और जिहड़ा गंदगी पानी गंदा पानी स्टैगनेट करता है उहदे विच भी उह पानी है, लेकिन जिहड़ा स्टैगनेट करता पानी है उहनू पता नहीं है कि मेरे अंदर भी उह ही चीज़ है जिहड़ी कि बदलों अंदर है जिहड़ी कि समुंदर अंदर है, लेकिन असल विच वो तिन्ने इको ही चीज़ हैं। लेकिन जितना चिर वो गंदगी का पानी गंदगी नू नहीं छड़दा उतना अरसा बदलों में जाके समा नहीं सकता, जितना चिर वो बदलों में नहीं समाउंदा वो बरसात बन के समुंदर में जा नहीं सकता और समुंदर का रूप वो अख्तियार कर नहीं सकता। इहो ही साढ़े सारिया के आत्मा की हालत है। असल दे अंदर आत्मा ही उस परमात्मा की अंश है, आत्मा दे अंदर ही वह परमात्मा है, परमात्मा दे अंदर ही साड़ी आत्मा है। और गुरमुखां का स्वरूप भी शब्द है, गुरमुखां का स्वरूप भी नाम है। इस वास्ते असी उन्हां सतगुरां नाल प्यार करते हाँ ताकि उन्हां दे जरिए साडा ख्याल अंदर सच्चे शब्द दे नाल जुड़ जावे, सच्चे नाम दे नाल जुड़ जावे। सो जिस वक्त सिमरन और ध्यान दे जरिए गुरमुखां दे समझाउण दे मुताबक असी अपने ख्याल नूं अखां पिछे इकट्ठा कर लैंदे हाँ सानूं खुद ब खुद अंदरों अपने आप ही सोझी और समझ आउणी शुरू हो जाती है कि मिठी तो मिठी सुरीली तो सुरीली आवाज़ जिहड़ी कि मालक दी दरगाह तो आ रही है साढ़े हर एक दे अखां पिछे तुनकारा दे रही है। उन्हों स्वामी जी ने मूल कलाम भी कह के याद किया है, अनहद शब्द भी कह के बयान किया है, महात्मा ने निर्मल नाद भी कह के बयान किया है। उससे नूं किसी ने तुरकी बाणी सच्ची बाणी अमर हुक्म कथ कथा कह के बयान किया है, मुसलमान फकीर ने कलमा वांग उस्मानी कलाम इलाही कह के बयान किया है, किसी ने राम नाम कह दिता, किसी ने राम धुन कह दिता, किसी ने दिबे तुनी कह दिती, लफ्जा नाल कोई बहस मुबासा नहीं है। जदों भी सिमरन और ध्यान दे जरिए अखां पिछे इकट्ठा करते हाँ साडा ख्याल उस शब्द दे नाल जुड़ जाता है जिस दे अंदर तुनकार तुना उठन लगियां होईयां हन, वो निर्मल नाद उठन लगी हुई है। उस शब्द दे अंदर ज्योति भी है, उस शब्द दे अंदर प्रकाश भी है। उस ज्योति नूं देख के उन्हां तुनकार तुना नूं सुन के साडा मन महव हो जाता है। ये जिहड़ा मन इंद्रियां दे भोगां दा आशक बनिया होया सी, दुनिया दे शकलां और पदार्थां दा आशक बनिया होया सी, पुत्रां धीआं दा आशक बनिया होया सी, कौमां मसबां मुल्कां दी मान वड़ियाई दा आशक सी, धन दौलत दा आशक सी, ये उस दी लज्जत हासिल करके उहदे अंदरों सब दुनिया दा मोह निकल जांदा है, सब दुनिया दा प्यार निकल जांदा है। उसकी अटैचमेंट ये सानू दुनिया की तरफों हमेशा वास्ते डिटैच करना शुरू कर देती है। सो जदों भी असी मन नूं उस शब्द के नाल जोड़ते हाँ उस शब्द की लज्जत हासिल करनी शुरू कर देता है। इस वास्ते गुरु नानक साहब ने कहा सी गुरु का शब्द महारस मीठा, वो जिस शब्द के नाल गुरमुख साढ़े ख्याल नूं जोड़ते हैं उसकी लज्जत बहुत ही मिठी है। महारस मिठा इस वास्ते क्या हैं कि जिहड़ी दुनिया के पदार्थ दुनिया दीआं शकलां मिठियां लगदियां हैं ये सानूं फिक्कियां लगनियां शुरू हो जाणगियां,
ਜਿਸਨੂੰ ਹੀਰੇ ਜਵਾਹਰਾਤ ਮਿਲਣੇ ਸ਼ੁਰੂ ਹੋ ਜਾਂਦੇ ਹਨ, ਉਹ ਫਿਰ ਕੌਡੀਆਂ ਮਗਰੋਂ ਦਰਬਦਰ ਠੋਕਰਾਂ ਨਹੀਂ ਖਾਂਦੇ। ਲੜਕੀਆਂ ਗੁੱਡੀਆਂ ਪਟੋਲਿਆਂ ਨਾਲ ਉਤਨਾ ਅਰਸਾ ਖੇਡਦੀਆਂ ਹਨ ਜਿਤਨਾ ਚਿਰ ਉਸ ਦੀ ਸ਼ਾਦੀ ਨਹੀਂ ਹੁੰਦੀ। ਉਸ ਦੀ ਅਟੈਚਮੈਂਟ ਸਾਨੂੰ ਹਮੇਸ਼ਾ ਵਾਸਤੇ ਦੁਨੀਆ ਦੀ ਤਰਫੋਂ ਡਿਟੈਚ ਕਰਨਾ ਸ਼ੁਰੂ ਕਰ ਦਿੰਦੀ ਹੈ। ਜਿਸ ਵਕਤ ਸ਼ਬਦ ਨੂੰ ਪਕੜ ਕੇ ਮਨ ਸਾਡਾ ਵਾਪਸ ਬ੍ਰਹਮ ਤਿਟਕੁਟੀ ਆਪਣੇ ਟਿਕਾਣੇ 'ਤੇ ਪਹੁੰਚ ਜਾਂਦਾ ਹੈ, ਆਤਮਾ ਉਸ ਦੇ ਪੰਜੇ ਤੋਂ ਆਜ਼ਾਦ ਹੋ ਜਾਂਦੀ ਹੈ। ਰੂਹ ਔਰ ਮਨ ਦੀ ਗੱਠ ਖੁੱਲ੍ਹ ਜਾਂਦੀ ਹੈ, ਅਸੀਂ ਆਪਣੇ ਆਪ ਨੂੰ ਪਹਿਚਾਨਣ ਦੇ ਕਾਬਲ ਬਣ ਜਾਂਦੇ ਹਾਂ। ਵਾਪਸ ਜਾ ਕੇ ਅਸੀਂ ਉਸ ਪਰਮਾਤਮਾ ਨੂੰ ਪਹਿਚਾਨਣ ਦੇ ਕਾਬਲ ਬਣ ਜਾਂਦੇ ਹਾਂ। ਇਸ ਸਟੇਜ 'ਤੇ ਆ ਕੇ ਸਾਡੇ ਸਾਰੇ ਕਰਮਾਂ ਦਾ ਹਿਸਾਬ ਕਿਤਾਬ ਖਤਮ ਹੋ ਜਾਂਦਾ ਹੈ, ਕਿਉਂਕਿ ਇਹ ਜਿਹੜੇ ਕਰਮ ਸੀ ਇਹਨਾਂ ਦਾ ਤਲਕ ਕੇਵਲ ਸਾਡੇ ਮਨ ਦੇ ਨਾਲ ਸੀ ਔਰ ਮਨ ਦਾ ਕਰਮਾਂ ਨਾਲ ਸੰਬੰਧ ਸੀ, ਆਤਮਾ ਮਨ ਦੇ ਤਾਬੇ ਸੀ। ਇਸ ਵਾਸਤੇ ਅਸੀਂ ਇਸ 84 ਦੇ ਜੇਲ੍ਹ ਖਾਨੇ ਵਿੱਚ ਫਸੇ ਹੋਏ ਸੀ ਔਰ ਮਨ ਨੂੰ ਇੰਦਰੀਆਂ ਕਾਬੂ ਕਰੀ ਬੈਠੀਆਂ ਸੀ ਔਰ ਮਨ ਨੂੰ ਇੰਦਰੀਆਂ ਕਾਬੂ ਕਰੀਆਂ ਬੈਠੀਆਂ ਸੀ, ਮਨ ਸਾਡੀ ਆਤਮਾ ਨੂੰ ਕਾਬੂ ਕਰਿਆ ਬੈਠਿਆ ਸੀ। ਹੁਣ ਅਸੀਂ ਸ਼ਬਦ ਦੀ ਕਮਾਈ ਕਰਕੇ ਸਾਰਾ ਪ੍ਰੋਸੈਸ ਹੀ ਰਿਵਰਸ ਕਰ ਲਿਆ। ਹੁਣ ਸਾਡੀ ਆਤਮਾ ਮਨ 'ਤੇ ਕਾਬੂ ਪਾ ਲੈਂਦੀ ਹੈ, ਮਨ ਅੱਗੇ ਇੰਦਰੀਆਂ 'ਤੇ ਕਾਬੂ ਪਾ ਲੈਂਦਾ ਹੈ। ਇਸ ਵਾਸਤੇ ਜਿਤਨੇ ਵੀ ਕਰਮ ਹਨ ਜਿਹੜੇ ਸਾਨੂੰ ਬਾਰ ਬਾਰ ਦੇਹ ਦੀਆਂ ਬੰਧਨਾਂ ਦੀ ਤਰਫ ਖਿੱਚ ਕੇ ਲਿਆਉਂਦੇ ਸੀ, ਇਹ ਸਾਰੇ ਕਰਮ ਇਨਇਫੈਕਟਿਵ ਹੋ ਜਾਂਦੇ ਹਨ, ਕਹਿ ਲਓ ਸੜ ਜਾਂਦੇ ਹਨ, ਕਹਿ ਲਓ ਖਤਮ ਹੋ ਜਾਂਦੇ ਹਨ। ਇਸੇ ਵਾਸਤੇ ਗੁਰੂ ਨਾਨਕ ਸਾਹਿਬ ਨੇ ਕਿਹਾ ਸੀ, ਨਿਰਮਲ ਨਾਮ ਬਿਰਲਾਵਣਿਆ। ਇਹ ਜਿਤਨੇ ਵੀ ਸਾਡੇ ਕਰਮ ਹਨ, ਨਾਮ ਦੀ ਕਮਾਈ ਕਰਨ ਨਾਲ ਆਤਮਾ ਨਿਰਮਲ ਹੋ ਜਾਂਦੀ ਹੈ, ਪਿਓਰ ਹੋ ਜਾਂਦੀ ਹੈ, ਪਵਿੱਤਰ ਹੋ ਜਾਂਦੀ ਹੈ। ਇਸੇ ਨੂੰ ਹੀ ਗੁਰੂ ਨਾਨਕ ਸਾਹਿਬ ਨੇ ਕਿਹਾ ਸੀ, ਸ਼ਬਦ ਦੇ ਸਾਧ ਜਾਣੇ ਤਾਂ ਆਪ ਪਛਾਣੇ। ਜਿਨ੍ਹਾਂ ਨੂੰ ਸ਼ਬਦ ਔਰ ਨਾਮ ਦੀ ਲੱਜ਼ਤ ਆ ਗਈ, ਉਹ ਆਪਣੇ ਆਪ ਨੂੰ ਪਹਿਚਾਨਣ ਦੇ ਕਾਬਲ ਬਣ ਗਏ, ਕਿਉਂਕਿ ਪਹਿਚਾਨਣ ਦੇ ਕਾਬਲ ਵੀ ਅਸੀਂ ਮਨ ਔਰ ਮਾਇਆ ਦੇ ਦਾਇਰੇ ਤੋਂ ਪਾਰ ਜਾ ਕੇ ਹੀ ਬਣਦੇ ਹਾਂ। ਇਸੇ ਨੂੰ ਗੁਰੂ ਨਾਨਕ ਸਾਹਿਬ ਨੇ ਕਿਹਾ ਸੀ, ਸ਼ਬਦ ਬਰੇ ਸੋ ਨਿਰਮਲ ਸੰਤੋ, ਕਿ ਸ਼ਬਦ ਮਰੇ ਮਨ ਨਿਰਮਲ ਸੰਤੋ, ਇਹ ਪੂਜਾ ਥਾਏ ਪਾਈ। ਸ਼ਬਦ ਦੇ ਅੰਦਰ ਜਦੋਂ ਤੁਸੀਂ ਮਰ ਜਾਵੋਗੇ, ਜਜ਼ਬ ਹੋ ਜਾਵੋਗੇ, ਲਵਲੀਨ ਹੋ ਜਾਵੋਗੇ, ਤੁਹਾਡਾ ਮਨ ਨਿਰਮਲ ਹੋ ਜਾਵੇਗਾ, ਪਿਓਰ ਹੋ ਜਾਵੇਗਾ, ਪਵਿੱਤਰ ਹੋ ਜਾਵੇਗਾ। ਇਹੋ ਹੀ ਪਰਮਾਤਮਾ ਦੀ ਭਗਤੀ ਹੈ, ਇਸੇ ਭਗਤੀ ਨੇ ਤੁਹਾਨੂੰ ਤੁਹਾਡੇ ਟਿਕਾਣੇ 'ਤੇ ਪਹੁੰਚਾਉਣਾ ਹੈ। ਕਹਿ ਲਓ ਮਨ ਸਾਡਾ ਨਿਰਮਲ ਹੋ ਗਿਆ, ਪਿਓਰ ਔਰ ਪਵਿੱਤਰ ਹੋ ਗਿਆ। ਕਹਿ ਲਓ ਅਸੀਂ ਆਪਣੇ ਆਪ ਨੂੰ ਪਹਿਚਾਨਣ ਦੇ ਕਾਬਲ ਬਣ ਗਏ, ਕਹਿ ਲਓ ਅਸੀਂ ਮਨ ਔਰ ਮਾਇਆ ਦੇ ਦਾਇਰੇ ਤੋਂ ਬਾਹਰ ਚਲੇਗਾ, ਕਹਿ ਲਓ ਸਾਡੇ ਕਰਮਾਂ ਦਾ ਸਿਲਸਿਲਾ ਖਤਮ ਹੋ ਗਿਆ। ਗੁਰੂ ਨਾਨਕ ਸਾਹਿਬ ਹੋਰ ਜਗ੍ਹਾ ਕਹਿੰਦੇ ਹਨ, ਸ਼ਬਦ ਕਿ ਸ਼ਬਦ ਮਰੇ ਸੋ ਆਪ ਫਰਮਾਉਂਦੇ ਹਨ ਕਿ ਜਦੋਂ ਸ਼ਬਦ ਦੇ ਨਾਲ ਅਸੀਂ ਆਪਣੇ ਆਪ ਨੂੰ ਜੁੜ ਜਾਂਦੇ ਹਾਂ, ਸਾਡੀ ਆਤਮਾ ਨਿਰਮਲ ਹੋ ਜਾਂਦੀ ਹੈ, ਅਸੀਂ ਆਤਮਾ ਨਿਰਮਲ ਹੋ ਜਾਂਦੀ ਹੈ, ਪਿਓਰ ਹੋ ਜਾਂਦੀ ਹੈ, ਪਵਿੱਤਰ ਹੋ ਜਾਂਦੀ ਹੈ। ਫਿਰ ਫਰਮਾਉਂਦੇ ਹਨ, ਸ਼ਬਦ ਮਰੇ ਸੋ ਮਰ ਰਹੇ, ਫਿਰ ਮਰੇ ਨਾ ਦੂਜੀ ਵਾਹ। ਇਹ ਕਰਮ ਹਨ ਜਿਨ੍ਹਾਂ ਕਰਕੇ ਬਾਰ ਬਾਰ ਮਰਨਾ ਪੈਂਦਾ ਹੈ, ਬਾਰ ਬਾਰ ਜੰਮਣਾ ਪੈਂਦਾ ਹੈ। ਜਦੋਂ ਕਰਮ ਸ਼ਬਦ ਦੇ ਵਿੱਚ ਜਜ਼ਬ ਹੋ ਗਏ, ਸ਼ਬਦ ਦੇ ਵਿੱਚ ਲਵਲੀਨ ਹੋ ਗਏ, ਹੁਣ ਕਿਹਨੇ ਮਰਨਾ ਹੈ, ਕਿਹਨੇ ਜੰਮਣਾ ਹੈ, ਇਹ ਸਾਰੀਆਂ ਚੀਜ਼ਾਂ ਉਸੇ ਸਟੇਜ ਦੇ ਮੁਤਲਕ ਸਾਨੂੰ ਸਮਝਾਉਣ ਲੱਗੀਆਂ ਹੋਈਆਂ ਹਨ। ਕਹਿ ਦਿਓ ਮਰਨ ਜੰਮਣ ਦਿਆਂ ਦੁੱਖਾਂ ਤੋਂ ਛੁਟਕਾਰਾ ਹੋ ਗਿਆ, ਕਰਮਾਂ ਦਾ ਸਿਲਸਿਲਾ ਖਤਮ ਹੋ ਗਿਆ, ਜਾਂ ਇਹ ਵੀ ਕਹਿ ਲਓ ਅਸੀਂ ਸਤਿਗੁਰਾਂ ਦੀ ਹੁਣ ਸ਼ਰਨ ਹਾਸਲ ਕਰ ਲਈ। ਕਿਉਂਕਿ ਉੱਥੇ ਮਨ ਔਰ ਮਾਇਆ ਦੇ ਦਾਇਰੇ ਤੋਂ ਪਾਰ ਜਾ ਕੇ ਸਤਿਗੁਰਾਂ ਦੇ ਨੂਰੀ ਸਰੂਪ ਨੂੰ ਦੇਖਦੇ ਹਾਂ, ਔਰ ਇਹ ਜਿਹੜੀ ਸਾਡੀ ਆਤਮਾ ਹੁੰਦੀ ਹੈ ਇਹ ਸਤਿਗੁਰਾਂ ਦੇ ਵਿੱਚ ਜਾ ਕੇ ਜਜ਼ਬ ਹੋ ਜਾਂਦੀ ਹੈ, ਸਤਿਗੁਰਾਂ ਦੇ ਵਿੱਚ ਜਾ ਕੇ ਲਵਲੀਨ ਹੋ ਜਾਂਦੀ ਹੈ, ਅਸੀਂ ਸਤਿਗੁਰਾਂ ਦਾ ਸਰੂਪ ਹੀ ਬਣ ਕੇ ਬੈਠ ਜਾਂਦੇ ਹਾਂ। ਇਹ ਸਤਿਗੁਰਾਂ ਦੀ ਅਸਲੀ ਸ਼ਰਨ ਹਾਸਲ ਕਰਨਾ ਹੈ। ਇਸ ਵਾਸਤੇ ਸਵਾਮੀ ਜੀ ਕਹਿੰਦੇ, ਸਤਿਗੁਰ ਸ਼ਰਨ ਗਾਹੋ ਮੇਰੇ ਪਿਆਰੇ, ਕਰਮ ਜਗਾਤ ਚੁਕਾਏ। ਭਰਾਵਾ, ਤੂੰ ਕਰਮਾਂ ਦਾ ਮਹਿਸੂਲ ਖਤਮ ਕਰਨਾ ਚਾਹੁੰਦਾ ਹੈ, ਕਰਮਾਂ ਦਾ ਸਿਲਸਿਲਾ ਖਤਮ ਕਰਨਾ ਚਾਹੁੰਦਾ ਹੈ, ਇੱਕੋ ਹੀ ਤਰੀਕਾ ਹੈ ਕਿ ਤੂੰ ਸਤਿਗੁਰਾਂ ਦੀ ਸ਼ਰਨ ਹਾਸਲ ਕਰ। ਉਹਨਾਂ ਦੇ ਦੱਸੇ ਹੋਏ ਉਪਦੇਸ਼ ਉੱਤੇ ਚੱਲ ਕੇ ਸ਼ਬਦ ਔਰ ਨਾਮ ਦੀ ਕਮਾਈ ਕਰਕੇ ਮਨ ਔਰ ਮਾਇਆ ਦੇ ਦਾਇਰੇ ਤੋਂ ਬਾਹਰ ਚਲੇ ਜਾ ਔਰ ਆਪਣੇ ਆਪ ਨੂੰ ਸਤਿਗੁਰਾਂ ਦੇ ਹਵਾਲੇ ਕਰ ਦੇ, ਸਤਿਗੁਰਾਂ ਦੇ ਅੰਦਰ ਆਪਣੇ ਆਪ ਨੂੰ ਜਜ਼ਬ ਕਰ ਦੇ, ਸਤਿਗੁਰਾਂ ਦੇ ਅੱਗੇ ਅਨਕੰਡੀਸ਼ਨਲੀ ਸਰੈਂਡਰ ਕਰ ਦੇ। ਅਸੀਂ ਕੀ ਕਰਨਾ ਹੈ, ਆਤਮਾ ਖੁਦ ਬਖੁਦ ਜਾ ਕੇ ਸਤਿਗੁਰਾਂ ਦੇ ਵਿੱਚ ਜਜ਼ਬ ਹੋ ਜਾਂਦੀ ਹੈ, ਸੁੱਤ ਬਖੁਦ ਬਖੁਦ ਸਤਿਗੁਰਾਂ ਵਿੱਚ ਜਾ ਕੇ ਲਵਲੀਨ ਹੋ ਜਾਂਦੀ ਹੈ।
ਇਸ ਤਰੀਕੇ ਨਾਲ ਅਸੀਂ ਸਤਿਗੁਰਾਂ ਦੀ ਸ਼ਰਨ ਹਾਸਲ ਕਰ ਲੈਂਦੇ ਹਾਂ ਔਰ ਹਮੇਸ਼ਾ ਵਾਸਤੇ ਸਾਡੇ ਕਰਮਾਂ ਦਾ ਸਿਲਸਿਲਾ ਖਤਮ ਹੋ ਜਾਂਦਾ ਹੈ। ਇੱਕ ਹੋਰ ਵੀ ਤਰੀਕਾ ਹੈ ਸਤਿਗੁਰਾਂ ਦੀ ਸ਼ਰਨ ਹਾਸਲ ਕਰਨ ਦਾ, ਪ੍ਰੇਮ ਦੇ ਜ਼ਰੀਏ, ਬਿਰਿਆ ਦੇ ਜ਼ਰੀਏ, ਪਿਆਰ ਦੇ ਜ਼ਰੀਏ, ਜਿਸ ਵਾਸਤੇ ਸਵਾਮੀ ਜੀ ਨੇ ਕਿਹਾ ਸੀ ਪ੍ਰੇਮੀ ਸੁਣੋ ਪ੍ਰੇਮ ਕੀ ਬਾਤ। ਇਹ ਖਾਸ ਪ੍ਰੇਮੀਆਂ ਵਾਸਤੇ ਕਹਿੰਦੇ ਹਨ ਕਿ ਇਤਨਾ ਸਾਡਾ ਸਤਿਗੁਰਾਂ ਨਾਲ ਪਿਆਰ ਹੈ ਕਿ ਸਾਨੂੰ ਦੁਨੀਆ ਵਿੱਚ ਹੋਰ ਕੁਛ ਨਜ਼ਰ ਹੀ ਨਹੀਂ ਆਉਂਦਾ। ਸਤਿਗੁਰਾਂ ਤੋਂ ਬਗੈਰ ਸਾਨੂੰ ਕਿਸੇ ਚੀਜ਼ ਦੀ ਹੋਸ਼ ਹੀ ਨਹੀਂ ਹੈ, ਸਾਨੂੰ ਆਪਣੇ ਆਪ ਦਾ ਵੀ ਪਤਾ ਨਹੀਂ ਹੈ, ਸਾਨੂੰ ਦੁਨੀਆ ਦਾ ਹੀ ਪਤਾ ਨਹੀਂ ਹੈ। ਸਾਡੇ ਵਾਸਤੇ ਸਿਰਫ ਸਤਿਗੁਰ ਹੀ ਸਤਿਗੁਰ ਐਗਜ਼ਿਸਟ ਕਰਦੇ ਹਨ। ਗੁਰੂ ਸਾਹਿਬ ਨੇ ਕਿਹਾ ਸੀ ਗੁਰੂ ਕਰ ਮਨ ਮੋਰ, ਗੁਰੂ ਬਿਨਾਂ ਮੈਂ ਨਾ ਹੀ ਹੋ, ਕਿ ਗੁਰੂ ਦੇ ਬਗੈਰ ਸਾਨੂੰ ਇਸ ਰਚਨਾ ਵਿੱਚ ਕੁਛ ਵੀ ਨਜ਼ਰ ਨਹੀਂ ਆਉਂਦਾ। ਇਹ ਵੀ ਸਤਿਗੁਰਾਂ ਦੀ ਸ਼ਰਨ ਹਾਸਲ ਕਰਨ ਹੈ। ਗੁਰੂ ਨਾਨਕ ਸਾਹਿਬ ਨੇ ਕਿਹਾ ਸੀ ਦਰਸ਼ਨ ਭੇਂਟ ਪਾਪ ਸਭ ਨਾਸ਼ੇ। ਜਦੋਂ ਅਸੀਂ ਆਪਣੇ ਆਪ ਨੂੰ ਦਰਸ਼ਨਾਂ ਦੀ ਭੇਂਟ ਕਰ ਦਿੰਦੇ ਹਾਂ, ਦਰਸ਼ਨਾਂ ਦੀ ਕੀ ਭੇਂਟ ਹੈ, ਸਾਰੀ ਦੁਨੀਆ 'ਚੋਂ ਮੋਹ ਔਰ ਪਿਆਰ ਸਾਡਾ ਨਿਕਲ ਗਿਆ, ਇੱਕ ਸਤਿਗੁਰਾਂ ਨਾਲ ਸਾਡਾ ਪਿਆਰ ਪੈਦਾ ਹੋ ਗਿਆ ਔਰ ਇਹ ਜਿਹੜਾ ਪਿਆਰ ਹੈ ਇਹ ਸਤਿਗੁਰਾਂ ਦੇ ਅੱਗੇ ਅਸੀਂ ਭੇਂਟ ਕਰ ਦਿੱਤਾ। ਇਹ ਮਨ ਦਾ ਪਿਆਰ ਨਾਲ ਤਲਕ ਹੈ, ਇਹ ਮਨ ਸਤਿਗੁਰਾਂ ਦੇ ਅੱਗੇ ਹਮੇਸ਼ਾ ਵਾਸਤੇ ਭੇਂਟ ਕਰ ਦਿੱਤਾ। ਜਿਹੜੀ ਚੀਜ਼ ਅਸੀਂ ਭੇਂਟ ਕਰ ਦਿੰਦੇ ਹਾਂ ਉਹਦੇ 'ਤੇ ਸਾਡਾ ਕੋਈ ਅਖਤਿਆਰ ਨਹੀਂ ਰਹਿੰਦਾ, ਉਹ ਫਿਰ ਅਗਲੇ ਦੀ ਹੋ ਜਾਂਦੀ ਹੈ, ਸਾਡੀ ਨਹੀਂ ਹੁੰਦੀ। ਸੋ ਕਰਮਾਂ ਦਾ ਸਿਲਸਿਲਾ ਜਿਤਨਾ ਵੀ ਹੈ ਇਹ ਮਨ ਦੇ ਨਾਲ ਤਲਕ ਰੱਖਦਾ ਹੈ। ਫਿਰ ਮੈਂ ਅਰਜ਼ ਕੀਤੀ ਸੀ ਕਰਮਾਂ ਦਾ ਜਿਤਨਾ ਵੀ ਸਿਲਸਿਲਾ ਹੈ ਇਹ ਮਨ ਦੇ ਨਾਲ ਤਲਕ ਰੱਖਦਾ ਹੈ। ਜਦੋਂ ਮਨ ਹੀ ਸਤਿਗੁਰਾਂ ਦੇ ਸਪੁਰਦ ਹੋ ਗਿਆ, ਮਨ ਹੀ ਸਾਡੇ ਮਨ ਦੇ ਮਾਲਕ ਹੀ ਸਤਿਗੁਰ ਬਣ ਕੇ ਬੈਠ ਗਏ, ਫਿਰ ਕਰਮਾਂ ਦਾ ਹਿਸਾਬ ਕਿਤਾਬ ਦਾ ਉਹਨਾਂ ਨੂੰ ਫਿਕਰ ਹੋਵੇਗਾ, ਤਾਂ ਸਾਨੂੰ ਉਹਨਾਂ ਕਰਮਾਂ ਦਾ ਕੀ ਫਿਕਰ ਹੋ ਸਕਦਾ ਹੈ। ਇਹ ਮਤਲਬ ਸੀ ਗੁਰੂ ਨਾਨਕ ਸਾਹਿਬ ਦਾ ਕਿ ਸਤਿਗੁਰ ਭੇਂਟ ਪਾਪ ਸਭ ਨਾਸ਼ੇ। ਜਦੋਂ ਅਸੀਂ ਸਤਿਗੁਰਾਂ ਨੂੰ ਭੇਂਟ ਕਰ ਦਿੱਤਾ ਕਿ ਸਾਰੀ ਦੁਨੀਆ 'ਚੋਂ ਮੋਹ ਔਰ ਪਿਆਰ ਕੱਢ ਕੇ ਇੱਕ ਸਤਿਗੁਰਾਂ ਨੂੰ ਨਿਸ਼ਾਨਾ ਬਣਾ ਲਿਆ, ਉਹਨਾਂ ਨਾਲ ਹੀ ਸਾਡਾ ਪਿਆਰ ਪੈਦਾ ਹੋ ਗਿਆ ਔਰ ਹੋਰ ਸਾਡਾ ਦੁਨੀਆ ਵਿੱਚ ਕਿਸੇ ਨਾਲ ਵੀ ਹੁਣ ਪਿਆਰ ਨਹੀਂ ਹੈ, ਸਾਨੂੰ ਦੁਨੀਆ ਵਿੱਚ ਸੁੱਝਦਾ ਹੀ ਨਹੀਂ, ਕੁਛ ਨਜ਼ਰ ਹੀ ਨਹੀਂ ਆਉਂਦਾ, ਫਿਰ ਇਹਨਾਂ ਕਰਮਾਂ ਦਾ ਸਿਲਸਿਲਾ ਆਪਣੇ ਆਪ ਹੀ ਖਤਮ ਹੋ ਜਾਂਦਾ ਹੈ। ਇਹ ਅਸੀਂ ਪ੍ਰੇਮ ਦੇ ਜ਼ੋਰ 'ਤੇ ਵੀ ਸਤਿਗੁਰਾਂ ਦੀ ਸ਼ਰਨ ਹਾਸਲ ਕਰ ਸਕਦੇ ਹਾਂ। ਲੇਕਿਨ ਇਹ ਜਿਸ ਪ੍ਰੇਮ ਦੀ ਮਹਾਤਮਾ ਜ਼ਿਕਰ ਕਰਦੇ ਹਨ ਇਹ ਕਿਸੇ ਭਾਗਾਂ ਵਾਲੇ ਖੁਸ਼ਕਿਸਮਤ ਇੱਕ ਦੋ ਜੀਵ ਨੂੰ ਹੀ ਮਿਲਦਾ ਹੈ, ਬਾਕੀ ਕਰਨੀ ਅਸੀਂ ਸਾਰੇ ਹੀ ਕਰ ਸਕਦੇ ਹਾਂ। ਸੋ ਕਰਨੀ ਦੇ ਜ਼ਰੀਏ ਵੀ ਅਸੀਂ ਸ਼ਰਨ ਹਾਸਲ ਅਖੀਰ ਕਰਨੀ ਹੈ ਔਰ ਪ੍ਰੇਮ ਦੇ ਜ਼ਰੀਏ ਵੀ ਅਖੀਰ ਅਸੀਂ ਉਸੇ ਸ਼ਰਨ ਨੂੰ ਪ੍ਰਾਪਤ ਕਰਨਾ ਹੈ। ਜਿਤਨਾ ਚਿਰ ਸਤਿਗੁਰਾਂ ਦੀ ਸ਼ਰਨ ਹਾਸਲ ਨਹੀਂ ਕਰਦੇ ਕਰਮਾਂ ਦਾ ਸਿਲਸਿਲਾ ਕਦੇ ਖਤਮ ਨਹੀਂ ਹੁੰਦਾ। ਇਹ ਪ੍ਰੇਮ ਦੇ ਜ਼ਰੀਏ ਉਹ ਸ਼ਰਨ ਹੈ ਜਿਹੜਾ ਗੁਰੂ ਨਾਨਕ ਸਾਹਿਬ ਨੇ ਕਿਹਾ ਸੀ ਸਤਿਗੁਰ ਮਾਹੇ ਸਮਾਵਣਿਆ। ਅਸੀਂ ਹੁਣ ਵਾਪਸ ਜਾ ਕੇ ਆਪਣੇ ਸਤਿਗੁਰਾਂ ਵਿੱਚ ਹੀ ਸਮਾ ਗਏ ਹਾਂ ਕਿ ਸਤਿਗੁਰ ਹੀ ਸਤਿਗੁਰ ਰਹਿ ਗਏ ਹਨ, ਸਾਡੀ ਹਸਤੀ ਹੀ ਖਤਮ ਹੋ ਚੁੱਕੀ ਹੈ ਔਰ ਇਹ ਉਹ ਅਵਸਥਾ ਹੈ। ਤੁਸੀਂ ਆਮ ਸੁਣਦੇ ਹੋ ਰਾਂਝਾ ਕਰਦੀ ਨਹੀਂ ਮੈਂ ਰਾਂਝਾ ਹੋਈ, ਮੇਰਾ ਇਤਨਾ ਰਾਂਝੇ ਨਾਲ ਪਿਆਰ ਹੈ ਕਿ ਮੈਂ ਤਾਂ ਹੁਣ ਰਾਂਝਾ ਹੀ ਬਣ ਗਈ, ਹੀਰ ਤਾਂ ਖਤਮ ਹੀ ਹੋ ਗਈ ਹੈ। ਅਸੀਂ ਅਗਲੇ ਦਾ ਬੀਂਗ ਬਣ ਜਾਂਦੇ ਹਾਂ, ਆਪਣੇ ਆਪ ਦੀ ਹਸਤੀ ਹੀ ਨੇਸ ਤੋਂ ਨਾਬੂਦ ਕਰਕੇ ਬੈਠ ਜਾਂਦੇ ਹਾਂ। ਸੋ ਇਸ ਵਾਸਤੇ ਸਵਾਮੀ ਜੀ ਕਹਿੰਦੇ ਹਨ ਕਿ ਜਿਤਨਾ ਚਿਰ ਸਤਿਗੁਰਾਂ ਦੀ ਸ਼ਰਨ ਹਾਸਲ ਨਹੀਂ ਕਰਾਂਗੇ ਇਹ ਕਰਮਾਂ ਦਾ ਸਾਡਾ ਕਦੇ ਸਿਲਸਿਲਾ ਖਤਮ ਨਹੀਂ ਹੁੰਦਾ। ਸੋ ਜਾਂ ਤਾਂ ਅਸੀਂ ਸੁਰਤ ਸ਼ਬਦ ਦਾ ਅਭਿਆਸ ਕਰਕੇ ਮਨ ਔਰ ਮਾਇਆ ਦੇ ਦਾਇਰੇ ਤੋਂ ਪਾਰ ਜਾਵਾਂਗੇ, ਜਾਂ ਸਤਿਗੁਰਾਂ ਨਾਲ ਪਿਆਰ ਪਾ ਕੇ ਅਸੀਂ ਮਨ ਔਰ ਮਾਇਆ ਦੇ ਦਾਇਰੇ ਤੋਂ ਪਾਰ ਜਾਵਾਂਗੇ। ਤਾਂ ਇਹ ਜਿਹੜਾ ਸੁਰਤ ਸ਼ਬਦ ਦਾ ਅਭਿਆਸ ਕਰਦੇ ਹਾਂ, ਨਾਮ ਦੀ ਕਮਾਈ ਕਰਦੇ ਹਾਂ, ਇਹ ਵੀ ਪਿਆਰ ਦੇ ਬਗੈਰ ਨਹੀਂ ਹੁੰਦੀ, ਇਹ ਵੀ ਸਾਡੇ ਅੰਦਰ ਸਤਿਗੁਰਾਂ ਦਾ ਹੀ ਪ੍ਰੇਮ ਪੈਦਾ ਕਰਦੀ ਹੈ, ਸਤਿਗੁਰਾਂ ਦਾ ਹੀ ਪਿਆਰ ਪੈਦਾ ਕਰਦੀ ਹੈ। ਜਿਤਨੀ ਅੰਦਰੋਂ ਸ਼ਬਦ ਔਰ ਨਾਮ ਦੀ ਲੱਜ਼ਤ ਆਉਂਦੀ ਜਾਂਦੀ ਹੈ ਉਤਨਾ ਸਾਡਾ ਸਤਿਗੁਰਾਂ ਨਾਲ ਪ੍ਰੇਮ ਵੱਧਦਾ ਜਾਂਦਾ ਹੈ, ਸਤਿਗੁਰਾਂ ਨਾਲ ਪਿਆਰ ਵੱਧਦਾ ਜਾਂਦਾ ਹੈ, ਉਤਨਾ ਸਾਡਾ ਦੁਨੀਆ 'ਚੋਂ ਮੋਹ ਨਿਕਲਦਾ ਜਾਂਦਾ ਹੈ, ਉਤਨਾ ਸਾਡਾ ਦੁਨੀਆ 'ਚੋਂ ਪਿਆਰ ਨਿਕਲ ਜਾਂਦਾ ਹੈ ਔਰ ਉਹ ਸਤਿਗੁਰਾਂ ਦੇ ਅੰਦਰ ਔਰ ਪਰਮਾਤਮਾ ਦੇ ਅੰਦਰ ਕੋਈ ਭਿੰਨ ਔਰ ਭੇਦ ਨਹੀਂ ਹੁੰਦਾ। ਇਸ ਵਾਸਤੇ ਉਤਨਾ ਹੀ ਅਸੀਂ ਉਸ ਪਰਮਾਤਮਾ ਦੇ ਅੰਦਰ ਵਾਪਸ ਜਾ ਕੇ ਸਮਾਉਂਦੇ ਚਲੇ ਜਾ ਰਹੇ ਹਾਂ। ਸਤਿਗੁਰ ਸਰਨ ਗਹੁ ਮੇਰੇ ਪਿਆਰੇ, ਕਰਮ ਜਗਤ ਚੁਕਾਏ ਭੂਲ ਪਰਮ ਮੇ ਸਭ ਜਗ ਪਛਤਾ
अचरज बात ना काहू सुहाए। हुण दुनिया वल नज़र मार के समझाउंदे हन कि ये लोगों को बड़ी अचरज जी गल लगती है, अजीब जी गल लगती है कि एक इंसान इंसान की भगती विच लगा होया है, एक इंसान दे नाल प्यार करन लगा होया है, उसने दसे हुए उपदेश उत्ते चल के अंदर वड़ के शब्द नूं सुनन लगा होया है। इन मंदिरां विच गुरुद्वारियां विच और गिरजियां विच जाके असीं क्यों नहीं मुक्ति हासिल कर सकते? वह इन्हां इट्टां पत्थरां चों मुक्ति ढूंढण की कोशिश करते हैं, सरोवरां दे इशनान चों मुक्ति ढूंढण की कोशिश करते हैं, ग्रंथां पोथियां वेदां शास्त्रां दे पढ़न चों मुक्ति ढूंढण की कोशिश करते हैं, वह पुत्रां धियां नूं त्याग के जंगलां पहाड़ां विच मुक्ति हासिल करन वास्ते छुपे हुए हैं, वह गरीब कोई कन्न पड़वाउण लगा होया है, कोई जटा रखण लगा होया है, और कोई जिसम ते पबूत लाउण लगा होया है, वह महात्मा दीयां समाधियां नूं दिन रात मत्थे टेकण लगे हुए हैं, उन्हां बुत्तां और चरित्रां ते मत्थे टेकण लगे हुए हैं। उन्हां नूं ये बड़ी अचरज जी गल लगती है कि असी शब्द की कमाई करिए, अंदर वड़ के गुरमुखां दे कहण दे मुताबक नाम की कमाई करिए। गुरु नानक साहब ने कहा सी, पवित्र पावन से जन साचे एक शब्द लिव लाई। जिहड़े लोग सारे दुनिया चो मोह और प्यार कढ के एक शब्द दे नाल ख्याल जोड़ लैंदे हन, वो खुद भी हमेशा वास्ते प्योर और पवित्र हो जाते हैं, और साडे भी ख्याल नूं जोड़ के सानू भी हमेशा वास्ते प्योर और पवित्र कर लेंदे हैं। फिर आपने समझाया सी, मुक्ता सेवे मुक्ता होवे होमे ममता शब्दे खोवे। असी सब दुनिया के जीव ऐ ममता होमे और ममता की बीमारी विच फसे हुए हैं। शब्द की कमाई करके जिहड़े अपने अंदरों होमे और ममता की रुकावट नूं दूर कर लेंदे हैं, वह मुक्ति हासिल कर लेंदे हैं। जदों असी उन्हां दी संगत करते हाँ, सोबत करते हाँ, असी उन्हां दी शरण हासिल करते हाँ, असी भी उन्हां दी तरह शब्द की कमाई करके मुक्ति हासिल कर लेंदे हाँ, उन्हां वर्गे ही मुक्ते बन जाते हाँ। सो ये लोगों को बड़ी अजीब गल लगती है, अचरज गल लगती है। वो कहिंदे एडे एडे पुराने तीर्थ हैं, इन्नी इन्नी उन्हां दी महानता है, इन्ने इन्ने हज़ारां साल तो लोग उत्थे जाके मालक की वर्शिप करते आए हैं, ये कोई अनोखियां अनोखियां संत मत दीयां गल्लां करन लगे हुए हैं कि अंदर वड़ के कन्ना च उंगली दे के सुनना शुरू कर दो, अंदरों कुछ देखना शुरू कर दो, असी अंदर वड़ के किस तरह मुक्ति हासिल कर सकते हैं? किसी वड्डे गुरुद्वारे अंदरों परमात्मा मिलेगा, वड्डे मंदिर अंदरों परमात्मा मिलेगा, कि शायद पहाड़ा अंदर कितने पिछे छुपया बैठा होवे, वह हमेशा बाहर ही बाहर परमात्मा नूं ढूंढण की कोशिश करते हैं। इसे वास्ते गुरु नानक साहब ने समझाया सी, पूजा करे सब लोग संतो मन मुख थाए ना पाई। भगती तो सारे दुनिया के जीव आपो अपनी अकल के मुताबिक परमात्मा की करन लगे हुए हैं, क्योंकि आत्मा की जिहड़ी कशिश है वह जरूर असल की तरफ जोर मारती है। उस कशिश के ताबे होकर असी सारे ही परमात्मा मिलन वास्ते व्याकुल होए बैठे हाँ, लेकिन गुरु साहब कहिंदे मन मुख थाए दा पाई। असी मन दे मगर ला के मालक की भगती करते हाँ, मन सानू बाहर मुखी कर दिंदा है, कर्म कांड की तरफ खिंच के लै जाता है और बाहर मुखी साधना में फसा दिंदा है। गुरु नानक साहब ने कहा सी, कर रतन लाल बहु मानक लादे मन परमिया लै न सकाइए। साडे घर के अंदर बेशुमार परमात्मा ने अपने भगती के खजाने रखे हुए हैं, खुद साडे शरीर और देह के अंदर बैठा होया है, लेकिन ये मन बाहर दिया वहमां नूं नहीं छड़दा, परमां नूं नहीं छड़दा, बाहर मुखी साधना में फसया होया है। वो इतनी उच्ची और सुची दौलत नूं हासिल किस तरह कर सकता है? वस्तु कहीं टूंडे कहीं चीज़ कितने है, टूंढण असी कितने लगे हुए हाँ, अपने कीमती वक्त तो फजूल गल्लां विच फस के जाया करन लगे हुए हाँ। इस वास्ते स्वामी जी महाराज साड़ी हालत देख के तरस खाते हैं कि किस तरह दुनिया के जीव बाहर मुखी साधना विच फसे हुए हैं। संत महात्मा तुसी हिस्ट्री पढ़ के देखो, पंजाह पंजाह सठ सठ साल अपने जिंदगी दे सानू इन्हां वहमां भरमां संकल्पां बाहर मुखी साधना चों कढदे हन। साडे कोलों रुपया पैसा नहीं लैंदे, कोई कौम नहीं बनाउंदे, कोई मजहब नहीं बनाउंदे, कोई मुल्क नहीं बनाउंदे, उन्हां नूं कोई साडी गरज नहीं हुंदी, साडी बेहतरी वास्ते सानू समझाउंदे हन।
ਅੱਖਾਂ ਪਿੱਛੋਂ ਬੰਦ ਕਰਦੇ ਹਨ, ਝੱਟ ਉਹਨਾਂ ਦੀਆਂ ਸਮਾਧਾਂ ਬਣਾ ਕੇ ਮੱਥੇ ਰਗੜਨੇ ਸ਼ੁਰੂ ਕਰ ਦਿੰਦੇ ਹਾਂ, ਉਹਨਾਂ ਦੀਆਂ ਖੜਾਵਾਂ ਦੀ ਪੂਜਾ ਕਰਨੀ ਸ਼ੁਰੂ ਕਰ ਦਿੰਦੇ ਹਾਂ, ਉਹਨਾਂ ਦੀਆਂ ਬੁੱਤਾਂ ਦੀਆਂ ਪੂਜਾ ਕਰਨਾ ਸ਼ੁਰੂ ਕਰ ਦਿੰਦੇ ਹਾਂ, ਉਹਨਾਂ ਦੀਆਂ ਮਕਾਨਾਂ ਦੀ ਪੂਜਾ ਕਰਨੀ ਸ਼ੁਰੂ ਕਰ ਦਿੰਦੇ ਹਾਂ, ਉਹਨਾਂ ਸਰੋਵਰਾਂ ਖੂਹਾਂ ਦੇ ਪਾਣੀ ਪੀਣ ਨੂੰ ਮੁਕਤੀ ਸਮਝ ਲੈਂਦੇ ਹਾਂ, ਉਹਨਾਂ ਦੀਆਂ ਲਿਖਤਾਂ ਨੂੰ ਪੜ੍ਹਨਾ ਪੜ੍ਹਾਉਣਾ ਮੁਕਤੀ ਸਮਝ ਕੇ ਬੈਠ ਜਾਂਦੇ ਹਾਂ। ਅਸੀਂ ਠੋਕ ਵਜਾ ਕੇ ਜ਼ਾਤੀ ਤਜਰਬਾ ਤੁਹਾਨੂੰ ਸਮਝਾਉਂਦੇ ਹਾਂ। ਕੋਈ ਚੀਜ਼ ਕਦੇ ਨਾਮ ਭਗਤੀ ਦਾ ਮੁਕਾਬਲਾ ਨਹੀਂ ਕਰ ਸਕਦੀ। ਇੱਥੋਂ ਤੱਕ ਦਲੇਰੀ ਨਾਲ ਆਪਣੇ ਉਪਦੇਸ਼ ਕੀਤਾ ਹੈ, ਬਿਨ ਨਾਮੇ ਹੋਰ ਪੂਜ ਨਾ ਹੋਈ ਪਰਮ ਕੁੱਲੀ ਲੋਕਾਈ। ਨਾਮ ਦੀ ਕਮਾਈ ਤੋਂ ਬਗੈਰ ਤਾਂ ਮਾਲਕ ਦੀ ਕੋਈ ਭਗਤੀ ਨਹੀਂ ਹੈ, ਕੋਈ ਪੂਜਾ ਨਹੀਂ ਹੈ, ਐਵੇਂ ਦੁਨੀਆ ਵਰਮਾ ਪਹਿਮਾ ਵਿੱਚ ਪੱਕ ਕੇ ਭੁੱਲੀ ਫਿਰਦੀ ਹੈ। ਨਾਮ ਵਿਸਾਰ ਚੱਲੇ ਅਨਮਾਰਗ ਅੰਤਕਾਲ ਪਛਤਾਈ ਹੈ। ਅਗਰ ਤੁਸੀਂ ਨਾਮ ਦੀ ਕਮਾਈ ਕਰਨ ਦਾ ਤਰੀਕਾ ਛੱਡ ਕੇ ਬਾਹਰ ਮੁਖੀ ਸਾਧਨਾ ਵਿੱਚ ਕਿਤੇ ਢੂੰਡਣ ਦੀ ਕੋਸ਼ਿਸ਼ ਕਰੋਗੇ, ਤੁਹਾਨੂੰ ਅਖੀਰ ਮੌਤ ਦੇ ਵੇਲੇ ਪਛਤਾਉਣਾ ਪਵੇਗਾ। ਕਿਉਂ ਪਛਤਾਉਣਾ ਪੈਂਦਾ ਹੈ? ਬਿਨ ਨਾਮੇ ਤਰ ਟੋਈ ਨਾਹੀ ਤਾਂ ਜਮ ਕਰੇ ਖੁਆਰੀ। ਨਾਮ ਦੀ ਕਮਾਈ ਤੋਂ ਬਗੈਰ ਕਦੇ ਤੁਸੀਂ ਮਾਲਕ ਦੇ ਘਰ ਨਹੀਂ ਪਹੁੰਚ ਸਕਦੇ, ਜੰਦੂਤਾਂ ਦੇ ਹੱਥੋਂ ਖਰਾਬ ਹੋਣਾ ਪੈਂਦਾ ਹੈ। ਲੇਕਿਨ ਸੋਚ ਲਓ, ਅਸੀਂ ਕਿੰਨਾ ਵਹਿਮਾਂ ਵਿੱਚ ਫਸੇ ਹੋਏ ਹਾਂ, ਕਿੰਨਾ ਭਰਮਾਂ ਵਿੱਚ ਫਸੇ ਹੋਏ ਹਾਂ। ਅਸੀਂ ਉਹਨਾਂ ਹੀ ਇੱਟਾਂ ਪੱਥਰਾਂ ਨੂੰ ਦਿਨ ਰਾਤ ਮੱਥੇ ਟੇਕੀ ਤੁਰੀ ਜਾਂਦੇ ਹਾਂ। ਸੋ ਇਸ ਵਾਸਤੇ ਮਹਾਤਮਾ ਦੇ ਸਮਝਾਉਣ ਦੀ ਕੋਈ ਕਮੀ ਨਹੀਂ ਹੈ, ਲੇਕਿਨ ਇਹ ਮਨ ਇਤਨਾ ਜ਼ੋਰ ਮਾਰਦਾ ਹੈ, ਫਿਰ ਸਾਨੂੰ ਬਾਹਰ ਮੁਖੀ ਕਰ ਦਿੰਦਾ ਹੈ। ਹਜ਼ੂਰ ਮਹਾਰਾਜ ਜੀ ਸਮਝਾਇਆ ਕਰਦੇ ਸੀ, ਇਤਨੀ ਮਾਇਆ ਤੇਜ਼ ਹੈ ਕਿ ਜਿਸ ਜ਼ਮੀਨ 'ਤੇ ਸੰਤਾਂ ਦੇ ਚਰਨ ਪਏ ਉੱਥੇ ਸੰਗੇ ਮਰਮਰ ਲਾ ਦਿੰਦਾ ਹੈ, ਕਿਤੇ ਉਹ ਮਿੱਟੀ ਵੀ ਇਹਨਾਂ ਦੇ ਮੱਥੇ ਨੂੰ ਨਾ ਲੱਗ ਜਾਵੇ। ਸੋ ਇਸ ਵਾਸਤੇ ਕੁਝ ਕਿਤੇ ਚਾਂਦੀ ਮੜ ਦਿੰਦੇ ਹਾਂ, ਕਿਤੇ ਸੋਨਾ ਮੜ ਦਿੰਦੇ ਹਾਂ, ਤਾਂ ਕਿ ਉਹ ਚੀਜ਼ ਵੀ ਕਿਸੇ ਦੇ ਹੱਥ ਵਿੱਚ ਨਾ ਲੱਗ ਜਾਵੇ। ਇਸ ਵਾਸਤੇ ਅਸੀਂ ਹਮੇਸ਼ਾ ਬਾਹਰ ਮੁਖੀ ਚੱਕਰਾਂ ਵਿੱਚ ਹੀ ਫਸੇ ਰਹਿੰਦੇ ਹਾਂ, ਮਹਾਤਮਾ ਦੇ ਅਸਲੀ ਉਪਦੇਸ਼ 'ਤੇ ਅਸਲੀ ਤਰੀਕੇ ਨਾਲ ਚੱਲਣ ਦੀ ਕੋਸ਼ਿਸ਼ ਨਹੀਂ ਕਰਦੇ। ਫੂਲ ਪਰਮ ਮੈਂ ਸਭ ਜਗ ਪਛਤਾ ਅਚਰਜ ਬਾਤ ਨਾ ਕਾਹੂੰ ਸੁਹਾਏ। ਪਾਗਹੀਨ ਸਭ ਜਗ ਮਾਇਆ ਬਸ ਯਹ ਨਿਰਮਲ ਗਤ ਕੋਈ ਨ ਪਾਏ। ਫਿਰ ਆਪ ਅਫਸੋਸ ਕਰਦੇ ਹਨ, ਬੜੇ ਦੁਨੀਆ ਦੇ ਜੀਵ ਖੋਟੇ ਭਾਗਾਂ ਵਾਲੇ ਹਨ, ਮਾਇਆ ਦੇ ਅੰਦਰ ਲਿਪਟੇ ਹੋਏ ਹਨ, ਮਾਇਆ ਦੇ ਜਾਲ ਵਿੱਚ ਫਸ ਕੇ ਮੋਹ ਦੇ ਪਿਆਰ ਵਿੱਚ ਫਸੇ ਹੋਏ ਹਨ। ਮਾਲਕ ਦਾ ਕਿਸੇ ਨੂੰ ਪਤਾ ਨਹੀਂ ਹੈ, ਮਾਲਕ ਦੇ ਭਗਤੀ ਦੀ ਤਰਫ ਕਿਸੇ ਦਾ ਧਿਆਨ ਹੀ ਨਹੀਂ ਜਾਂਦਾ। ਇਹਨਾਂ ਦਾ ਵਿਸ਼ਿਆਂ, ਵਕਾਰਾਂ, ਸ਼ਰਾਬਾਂ, ਕਬਾਬਾਂ, ਕੌਮਾਂ, ਮਜ਼ਹਬਾਂ, ਮੁਲਕਾਂ ਦੇ ਝਗੜਿਆਂ ਤੋਂ ਇਹਨਾਂ ਨੂੰ ਫੁਰਸਤ ਹੀ ਨਹੀਂ ਮਿਲਦੀ। ਇਹ ਮਨ ਵਿੱਚ ਸੋਚੀ ਬੈਠੇ ਹਨ, ਇਹ ਜਗ ਮਿੱਠਾ, ਅਗਲਾ ਕਿਨ ਡਿੱਠਾ, ਬਾਬਰ ਵੈਸ਼ ਕੋਸ ਕੇ ਆਲਮ ਦੁਬਾਰਾ ਨਿਸ਼ਤ। ਇਸੇ ਵਾਸਤੇ ਗੁਰੂ ਨਾਨਕ ਸਾਹਿਬ ਨੇ ਕਿਹਾ ਸੀ, ਬਾਬਾ ਜਗ ਫਾਤਾ ਮਹਾਂ ਜਾਲ। ਦੁਨੀਆ 'ਤੇ ਬੜੀ ਬੁਰੀ ਤਰ੍ਹਾਂ ਕਾਲ ਦੇ ਜਾਲ ਵਿੱਚ ਫਸੀ ਹੋਈ ਹੈ। ਕੋਈ ਪਾਗਾਂ ਵਾਲਾ ਜੀਵ ਹੈ, ਕੋਈ ਸੂਰਮਾ ਹੈ, ਕੋਈ ਬਹਾਦਰ ਹੈ ਜਿਹੜਾ ਇੱਥੇ ਆ ਕੇ ਇਸ ਕਾਲ ਦੇ ਜਾਲ ਨੂੰ ਤੋੜਦਾ ਹੈ। ਇਸ ਵਾਸਤੇ ਆਪ ਫਰਮਾਉਂਦੇ ਹਨ, ਅਸੀਂ ਤਾਂ ਦੁਨੀਆ ਦੇ ਜੀਵ ਹਮੇਸ਼ਾ ਮਾਇਆ ਦੇ ਜਾਲ ਵਿੱਚ ਹੀ ਫਸੇ ਰਹਿੰਦੇ ਹਾਂ। ਇਹ ਜਿਹੜੀ ਨਿਰਮਲ ਗਤੀ ਹੈ, ਇਹ ਜਿਹੜਾ ਅਸਲੀ ਤਰੀਕਾ ਹੈ ਕਿ ਸਤਿਗੁਰਾਂ ਦੀ ਸ਼ਰਨ ਹਾਸਲ ਕਰਕੇ ਅਸੀਂ ਉਹਨਾਂ ਦੇ ਦੱਸੇ ਹੋਏ ਉਪਦੇਸ਼ ਉੱਤੇ ਚੱਲ ਕੇ ਅੰਦਰ ਸ਼ਬਦ ਦੇ ਅੰਦਰ ਜਜ਼ਬ ਔਰ ਆਪਣੇ ਆਪ ਨੂੰ ਲਵਲੀਨ ਕਰਕੇ ਇਹਨਾਂ ਕਰਮਾਂ ਦਾ ਹਿਸਾਬ ਕਿਤਾਬ ਖਤਮ ਕਰੀਏ, ਰੂਹ ਔਰ ਮਨ ਦੀ ਆਪਣੇ ਅੰਦਰੋਂ ਗੱਠ ਖੋਲੀਏ, ਰੂਹਾਨੀ ਤਰੱਕੀ ਕਰੀਏ, ਇਹ ਤਾਂ ਕੋਈ ਭਾਗਾਂ ਵਾਲਾ ਖੁਸ਼ਕਿਸਮਤ ਜੀਵ ਹੀ ਇਸ ਰਸਤੇ 'ਤੇ ਚੱਲਦਾ ਹੈ। ਭਾਗਹੀਣ ਸਭ ਜਗ ਮਾਇਆ ਬਸ ਯਹ ਨਿਰਮਲ ਗਤ ਕੋਈ ਨ ਪਾਏ। ਜਿਨ ਪਰ ਦਇਆ ਯਾਦ ਕਰਤਾ ਕੀ ਸੋ ਯਹ ਅੰਮ੍ਰਿਤ ਪੀਵਨ ਚਾਹੇ। ਹੁਣ ਜਦੋਂ ਦੇਖਦੇ ਹਨ ਕਿ ਸਾਡੀ ਇਹ ਦੁਨੀਆ ਦੇ ਜੀਵਾਂ ਦੀ ਹਾਲਤ ਹੈ, ਫਿਰ ਆਪ ਹੀ ਸੋਚਦੇ ਹਨ ਇਹਨਾਂ ਵਿਚਾਰਿਆਂ ਦਾ ਕਸੂਰ ਵੀ ਕੀ ਹੈ। ਜਿਹਨੂੰ ਪਰਮਾਤਮਾ ਹੀ ਭੁਲਾਵੇ ਉਹ ਇਸ ਭੁੱਲਾਂ 'ਚੋਂ ਕਿੱਥੇ ਨਿਕਲ ਸਕਦੇ ਹਨ। ਉਹ ਜਿਤਨਾ ਚਿਰ ਉਹ ਆਦਿ ਕਰਤਾ ਪਰਮਾਤਮਾ ਕਿਸੇ 'ਤੇ ਦਇਆ ਮਿਹਰ ਬਖਸ਼ਿਸ਼ ਨਹੀਂ ਕਰਦਾ, ਕਿਸ ਤਰ੍ਹਾਂ ਖਿਆਲ ਇਸ ਮਾਇਆ ਦੇ ਮੋਹ 'ਚੋਂ, ਮਾਇਆ ਦੇ ਜਾਲ 'ਚੋਂ ਨਿਕਲ ਸਕਦਾ ਹੈ।
आपने फरमाया सी साचा पावे सा पूजा होवे प्रभा उस परमात्मा नु पावेगा उस परमात्मा नु मंजूर होवेगा ता तू परमात्मा दी भक्ति कर सकेगा। असी दुनिया दे जीव अंधे हाँ माया दे मोह विच प्यार माया दे मोह और प्यार विच फस के वो परमात्मा अखां वाला है वो सुच्चा है उच्चा है असी इतने नीचे हाँ गंदे हाँ साड़ी की ताकत है असी इतने उच्चे और सुच्चे परमात्मा नू पा सकीए जितना चिर खुद साढ़े ते दया मेहर बख्शिश करके सानू अपने नाल नहीं बुलाउंदा। सो इसे वास्ते गुरु साहब ने कहा सी जिसनू दे सोई जन पाए होर कोई क्या करे चतराई ऐ परमात्मा जिरे ते तू दया मेहर बख्शिश कर देना है उन्हों ही तेरे नाल मिलन दा फखर हुंदा है इत्थे किसे दी बुद्धि किसे दी चतराई किसे दा इलम कम ही नहीं दिंदा। गुरु साहब ने इसे वास्ते कहा सी जीवन मरना सब तुद्दे ताई जिस बख्शे तिस दे वडियाई ऐ परमेश्वर साडा हर एक दा मरना जमना तेरे हथ विच है जिन्ना जिन्ना ते तू दया करदा है मेहर करदा है उन्हां नूं ही तेरे नाल मिलन दी वडियाई मिलदी है। मालिक किस तरह दया करता है गुरु नानक साहब कहिंदे कर्म होए सतगुर मलाए सेवा सुरत शतर सेवा सुरत शब्द चित लाए जदों बख्शिश करेगा दया मेहर करेगा जदों सानू दे दिया बंधना तो छुड़ाउणा चाहेगा वो सानू गुरमुखां दी संगत दे देवेगा साधु संतां महात्मा दी सोभत दे देवेगा वो सानू सुरत शब्द का अभ्यास करन दा तरीका दस देणगे साधन समझा देणगे। जदों असी सुरत शब्द की सेवा करांगे सुरत शब्द की कमाई करांगे दुनिया चो चित या प्यार निकल जाएगा मालिक नाल मोह और प्यार पैदा हो जाएगा। होर जगह गुरु नानक साहब कहिंदे आपे करता करे कराए आपे शब्द गुर मन वसाए जदों परमात्मा सानू कढ़ना चाहुंदा है खुद ही गुरमुखां दे जरिए साडे अंदर शब्द वसा दिंदा है। हुण साडे अंदर की वसिया होया है पुत्रां तियां दा प्यार वसिया होया है कौमां मसबां मुल्कां दी मान वडियाई वसी होई है तन दौलत दी पटकना वसी होई है। जदों मालक कढ़ना चाहुंदा है ये अंदरों कढ़ दिंदा है शब्द वसा दिंदा है नाम वसा दिंदा है। जिन पर दया याद करता की सो यह अमृत पीवन चाहे। जिस अमृत का इत्थे स्वामी जी जिक्र करते हैं ये अमृत किसी बाहरों नहीं मिलता वो अमृत तो 24 घंटे हर एक दे अखां पिछे बरसन लगा होया है। गुरु नानक साहब ने कहा सी हर हर नाम अमृत रस मीठा वो जिहड़ा नाम है वह ही अमृत है और उसकी लज्जत बहुत मिठी है। मिठी इस वास्ते कहिंदे हन कि दुनिया दी लस्तां फीकियां हो जांदियां हन। वो अमृत कित्थे मिलता है नौ दरवाजे नवें दर फीके रस अमृत दसवीं च बीजे। गुरु साहब कहिंदे स्वामी जी कह गुरु साहब कहिंदे जिस अमृत का महात्मा जिक्र करते हैं वह अमृत कदे आए तिकर किसी नूं बाहरों नहीं मिलिया। अखां तो नीचे नीचे तो केवल इंद्रियां दे भोग हैं विशियां वकारां शराबां कबाबां दियां लस्तां हैं वो जिहड़ा अमृत लज्जत दा भरिया होया अमृत है वह तो अखां पिछे दिन रात बरसन लगा होया है। सो उस अमृत नूं तो आपां अखां पिछे ख्याल इकट्ठा करके ही पी सकते हाँ। तुसी देखो कितनी भी बारिश क्यों ना हुंदी होवे जे बर्तन ही उल्टा के रख देंगे उस बर्तन अंदर एक पानी का कतरा नहीं जा सकता। जिस मन ने अमृत पीना है वो तो इत्थों उतर के सारी रचना दे अंदर फैलिया होया है वो अमृत किस तरह पीवेगा जितना चिर वो सिमट के अखां पिछे आके नहीं टिकदा। जदों इत्थे टिकेगा फिर ही वो अमृत नूं पी सकता है जिन्हों आबे हयात भी महात्मा मुसलमान फकीर ने कहा है क्राइस्ट ने जिसनों लिविंग वाटर भी कह के बयान किया है। ये वो अमृत है जिसनों पी के आप अमर हो जाने हाँ साडा मरण जमण दिया दुखां तो छुटकारा हो जाता है। कहा लाग महिमा कहो इस गत की बिरले गुरमुख कीनत ताहे।
ਕਿਹੜੇ ਜੀਵ ਹਨ ਜਿਹੜੇ ਆਪਣੇ ਅੰਦਰੋਂ ਉਸ ਅੰਮ੍ਰਿਤ ਨੂੰ ਪੀਂਦੇ ਹਨ? ਸਵਾਮੀ ਜੀ ਕਹਿੰਦੇ ਹਨ ਉਹ ਭਾਗਾਂ ਵਾਲੇ ਵਿਰਲੇ ਕੋਈ ਜੀਵ ਹਨ, ਕੋਟਨ ਮੇ ਕਹੋ, ਜਿਹੜੇ ਮਨ ਔਰ ਮਾਇਆ ਦੇ ਦਾਇਰੇ ਤੋਂ ਪਾਰ ਜਾ ਕੇ ਉਸ ਅੰਮ੍ਰਿਤ ਨੂੰ ਪੀਣ ਲੱਗੇ ਹੋਏ ਹਨ। ਉਹ ਗੁਰਮੁਖ ਲੋਕ ਹਨ, ਉਹ ਮਾਲਕ ਦੇ ਸੱਚੇ ਆਸ਼ਿਕ ਹਨ, ਮਾਲਕ ਦੇ ਸੱਚੇ ਭਗਤ ਹਨ, ਜਿਹੜੇ ਦਿਨ ਰਾਤ ਉਸ ਅੰਮ੍ਰਿਤ ਨੂੰ ਪੀ ਕੇ ਗੁਰਮੁਖ ਬਣ ਜਾਂਦੇ ਹਨ, ਜਿਨ੍ਹਾਂ ਦਾ ਹਮੇਸ਼ਾ ਵਾਸਤੇ ਮਰਨ ਜੰਮਣ ਦਿਆਂ ਦੁੱਖਾਂ ਤੋਂ ਛੁਟਕਾਰਾ ਹੋ ਜਾਂਦਾ ਹੈ। ਮਹਾਤਮਾ ਗੁਰਮੁਖ ਕਹਿੰਦੇ ਹੀ ਉਹਨਾਂ ਨੂੰ ਹੈ ਜਿਹੜੇ ਆਪਣੇ ਆਪ ਨੂੰ ਪਹਿਚਾਨਣ ਦੇ ਕਾਬਲ ਬਣ ਜਾਂਦੇ ਹਨ, ਜਿਨ੍ਹਾਂ ਦਾ ਕਰਮਾਂ ਦਾ ਸਿਲਸਿਲਾ ਖਤਮ ਹੋ ਜਾਂਦਾ ਹੈ। ਉਹਨਾਂ ਦੀ ਗਤੀ ਆਪ ਕਹਿੰਦੇ ਕਦੇ ਬਿਆਨ ਹੀ ਨਹੀਂ ਕੀਤੀ ਜਾ ਸਕਦੀ। ਤੁਸੀਂ ਸੋਚੋ ਲੜਕੀ ਦੀ ਸ਼ਾਦੀ ਹੋ ਜਾਵੇ, ਉਹਨੂੰ ਪੁੱਛੋ ਪਤੀ ਕੈਸਾ ਲੱਗਦਾ ਹੈ, ਉਹ ਸ਼ਰਮ ਹੋ ਕੇ ਅੱਖਾਂ ਨੀਚੀਆਂ ਕਰ ਲੈਂਦੀ, ਕੀ ਬਿਆਨ ਕਰ ਸਕਦੀ ਹੈ? ਗੁੰਗਾ ਇਹ ਗੁੜ ਦਾ ਸਵਾਦ ਕੀ ਬਿਆਨ ਕਰ ਸਕਦਾ ਹੈ? ਸੋ ਸਵਾਮੀ ਜੀ ਕਹਿੰਦੇ ਉਹ ਗੁਰਮੁਖ ਜਿਹੜੇ ਅੰਮ੍ਰਿਤ ਨੂੰ ਪੀਂਦੇ ਹਨ, ਮੈਂ ਉਹਨਾਂ ਦੀ ਗਤੀ ਕੀ ਬਿਆਨ ਕਰਾਂ? ਉਹ ਤਾਂ ਵਿਰਲੇ ਮੇ ਕੋਟਨ 'ਚ ਕੋਹ ਹੈ ਜਿਹੜੇ ਉਸ ਸਟੇਜ 'ਤੇ ਪਹੁੰਚ ਕੇ ਉਸ ਅੰਮ੍ਰਿਤ ਨੂੰ ਪੀ ਕੇ ਉਹ ਗੁਰਮੁਖ ਬਣਦੇ ਹਨ, ਉਹਨਾਂ ਦੀ ਗਤੀ ਤਾਂ ਕਦੇ ਬਿਆਨ ਕੀਤੀ ਹੀ ਨਹੀਂ ਜਾ ਸਕਦੀ। ਕਹਾ ਲਗ ਮਹਿਮਾ ਕਹੋ ਇਸ ਗਤ ਕੀ, ਬਿਰਲੇ ਗੁਰਮੁਖ ਕੀਨਤ ਤਾਹੇ, ਬਿਨ ਗੁਰ ਚਰਨ ਔਰ ਨਹਿ ਪਾਵੇ, ਇਸ ਆਨੰਦ ਮੇ ਰਹੇ ਸਮਾਏ। ਆਪ ਉਹਨਾਂ ਗੁਰਮੁਖਾਂ ਦੀ ਅਵਸਥਾ ਬਿਆਨ ਕਰਦੇ ਹਨ, ਉਹ ਸਤਿਗੁਰਾਂ ਦੇ ਨੂਰੀ ਸਰੂਪ ਨੂੰ 24 ਘੰਟੇ ਆਪਣੇ ਨਾਲ ਨਾਲ ਲਈ ਫਿਰਦੇ ਹਨ, ਉਹ ਹਮੇਸ਼ਾ ਇਸ ਆਨੰਦ ਦੇ ਅੰਦਰ ਹੀ ਮਸਤ ਰਹਿੰਦੇ ਹਨ। ਸੁੱਤੇ ਹੋਣ, ਜਾਗਦੇ ਹੋਣ, ਜੰਗਲਾਂ 'ਚੋਂ, ਪਹਾੜਾਂ 'ਚੋਂ, ਉਹ ਇਸੇ ਮਸਤੀ ਦੇ ਅੰਦਰ ਹੀ ਹਮੇਸ਼ਾ ਮਸਤ ਰਹਿੰਦੇ ਹਨ। ਉਹਨਾਂ ਨੂੰ ਦੁਨੀਆ ਅੰਦਰ ਹੋਰ ਕੋਈ ਚੀਜ਼ ਚੰਗੀ ਹੀ ਨਹੀਂ ਲੱਗਦੀ, ਉਹਨਾਂ ਦਾ ਧਿਆਨ ਕਿਸੇ ਹੋਰ ਚੀਜ਼ ਦੀ ਤਰਫ ਜਾਂਦਾ ਹੀ ਨਹੀਂ, ਉਹ ਤਾਂ ਮਸਤ ਹੋਏ ਫਿਰਦੇ ਹਨ, ਗੁਰਮੁਖਾਂ ਦੇ ਆਸ਼ਿਕ ਹੋਏ ਫਿਰਦੇ ਹਨ। ਆਨੰਦ ਮੇ ਰਹੇ ਸਮਾਏ, ਦਰਸ਼ਨ ਕਰਤ ਪਿੰਡ ਸੁਧ ਪੁਲੀ, ਫਿਰ ਘਰ ਬਾਹਰ ਸੁਧ ਕਿਆਏ। ਉਹਨਾਂ ਆਸ਼ਕਾਂ ਦੀ ਹਾਲਤ ਬਿਆਨ ਕਰਦੇ ਹਨ ਕਿ ਜਦੋਂ ਸਤਿਗੁਰਾਂ ਦੇ ਦਰਸ਼ਨ ਕਰਦੇ ਹਨ, ਜਿਸਮ ਦੀ ਤਾਂ ਕਿਹਨੂੰ ਹੋਸ਼ ਰਹਿਣੀ ਹੈ, ਉਹਨਾਂ ਨੂੰ ਤਾਂ ਆਪਣੇ ਘਰ ਬਾਰ ਦੀ ਵੀ ਹੋਸ਼ ਨਹੀਂ ਹੈ, ਉਹਨਾਂ ਨੂੰ ਤਾਂ ਆਪਣੇ ਤਾਨੇ ਦੁਨੀਆਂ ਦੇ ਤਾਨੇ ਮੇਲਿਆਂ ਦੀ ਵੀ ਪਰਵਾਹ ਨਹੀਂ ਹੈ, ਉਹਨਾਂ ਨੂੰ ਤਾਂ ਦੁਨੀਆਂ ਦੀ ਕਿਸੇ ਚੀਜ਼ ਦੀ ਵੀ ਹੋਸ਼ ਨਹੀਂ ਹੈ, ਉਹ ਤਾਂ ਸਤਿਗੁਰਾਂ ਵਿੱਚ ਹੀ ਮਸਤ ਹੋਏ ਫਿਰਦੇ ਹਨ, ਉਸੇ ਭਗਤੀ ਵਿੱਚ ਮਸਤ ਹੋਏ ਫਿਰਦੇ ਹਨ, ਉਸੇ ਪਿਆਰ ਵਿੱਚ ਹੀ ਮਸਤ ਹੋਏ ਫਿਰਦੇ ਹਨ, ਉਸੇ ਆਨੰਦ ਦੇ ਅੰਦਰ ਹੀ ਦਿਨ ਰਾਤ ਲੱਗੇ ਹੋਏ ਹਨ। ਉਹਨਾਂ ਦੀ ਕੀ ਗਤੀ ਬਿਆਨ ਕੀਤੀ ਜਾ ਸਕਦੀ ਹੈ? ਉਹਨਾਂ ਦੀ ਕੀ ਹਾਲਤ ਬਿਆਨ ਕੀਤੀ ਜਾ ਸਕਦੀ ਹੈ? ਦਰਸ਼ਨ ਕਰਤਾ ਪਿੰਡ ਸੁਧ ਪੁਲੀ, ਫਿਰ ਘਰ ਬਾਹਰ ਸੁਧ ਕਿਆਏ, ਐਸੀ ਸੁਰਤ ਪ੍ਰੇਮ ਰੰਗ ਪੀਨੀ, ਤਿੰਨ ਕੀ ਗਤ ਕਿਆ ਕਹੂੰ ਸੁਣਾਏ। ਸਭ ਕੁਛ ਬਿਆਨ ਕਰਕੇ ਆਪ ਫਰਮਾਉਂਦੇ ਹਨ, ਉਹਨਾਂ ਦੀ ਆਤਮਾ ਉਸ ਭਗਤੀ ਔਰ ਪਿਆਰ ਦੇ ਰੰਗ ਵਿੱਚ ਰੰਗੀ ਜਾਂਦੀ ਹੈ, ਉਹ ਮਾਲਕ ਦੇ ਸੱਚੇ ਆਸ਼ਿਕ ਹੋ ਚੁੱਕੇ ਹਨ, ਮਾਲਕ ਦੇ ਸੱਚੇ ਪਿਆਰੇ ਬਣ ਚੁੱਕੇ ਹਨ। ਉਹ ਤਾਂ ਸ਼ਬਦ ਦੇ ਰੰਗ ਵਿੱਚ ਰੰਗੇ ਗਏ, ਉਹ ਤਾਂ ਨਾਮ ਦੇ ਰੰਗ ਵਿੱਚ ਰੰਗੇ ਗਏ, ਕੋਈ ਲਫ਼ਜ਼ ਉਹਨਾਂ ਨੂੰ ਲਿਖੇ ਨਹੀਂ ਜਾ ਸਕਦੇ, ਕੋਈ ਜ਼ਬਾਨ ਉਹਨਾਂ ਦੇ ਮੁਤਲਕ ਬਿਆਨ ਨਹੀਂ ਕੀਤੀ ਜਾ ਸਕਦੀ। ਉਹ ਤਾਂ ਉਹਨਾਂ ਦੀ ਕੀ ਗਤੀ ਹੈ? ਉਹ ਤਾਂ ਉਹਨਾਂ ਦੀ ਗਤੀ ਨੂੰ ਉਹ ਹੀ ਸਮਝਦੇ ਹਨ, ਉਹ ਹੀ ਜਾਣਦੇ ਹਨ। ਇਸੇ ਵਾਸਤੇ ਗੁਰੂ ਨਾਨਕ ਸਾਹਿਬ ਨੇ ਕਿਹਾ ਸੀ, ਨਾਮ ਰੱਤੇ ਪਰਮ ਹੰਸ ਬੈਰਾਗੀ ਨਿਧ ਕਰ ਤਾੜੀ ਲਾਈ ਹੈ।
ਕਾਰੋਬਾਰ ਛੱਡਣ ਦੇ ਨਾਲ, ਪੁੱਤਰਾਂ ਧੀਆਂ ਨੂੰ ਤਿਆਗਣ ਦੇ ਨਾਲ, ਭਗਵੇਂ ਚਿੱਟੇ ਨੀਲੇ ਪਾਉਣ ਦੇ ਨਾਲ ਕਦੇ ਕੋਈ ਪਰਮਹੰਸ ਵੈਰਾਗੀ ਨਹੀਂ ਬਣਦਾ। ਜਿਹੜੇ ਨਾਮ ਦੇ ਰੰਗ ਵਿੱਚ ਰੱਤੇ ਜਾਂਦੇ ਹਨ, ਰੰਗੇ ਜਾਂਦੇ ਹਨ, ਉਹ ਕਾਰੋਬਾਰ ਵਿੱਚ ਰਹਿੰਦੇ ਹੋਏ ਵੀ ਪਰਮਹੰਸ ਵੈਰਾਗੀ ਬਣ ਜਾਂਦੇ ਹਨ, ਕਿਉਂਕਿ ਉਹਨਾਂ ਦੀ ਜਿਹੜੀ ਤਵੱਜਾ ਹੈ, ਉਹਨਾਂ ਦੀ ਜਿਹੜੀ ਕਸ਼ਿਸ਼ ਹੈ, ਸਿੱਧੀ ਆਪਣੇ ਘਰ ਦੀ ਤਰਫ ਹੁੰਦੀ ਹੈ। ਉਹਨਾਂ ਨੂੰ ਉਸ ਤੋਂ ਬਗੈਰ ਆਪਣੇ ਇਸ਼ਟ ਤੋਂ ਸਵਾਹ ਦੁਨੀਆਂ ਵਿੱਚ ਹੋਰ ਕਿਤੇ ਕੁਛ ਨਜ਼ਰ ਹੀ ਨਹੀਂ ਆਉਂਦਾ। ਐਸੀ ਸੁਰਤ ਪ੍ਰੇਮ ਰੰਗ ਪੀਨੀ ਤਿੰਨ ਕੀ ਗਤ ਕਿਆ ਕਹੋ ਸੁਣਾਏ ਜੋਗ ਬੈਰਾਗ ਗਿਆਨ ਸਭ ਰੁਖੇ ਯਹ ਰਸ ਉਨ ਮੈਂ ਦਿਖੇ ਨਾ ਤਾਏ। ਹੁਣ ਥੋੜ੍ਹਾ ਜਿਹਾ ਇਸ਼ਾਰਾ ਕਰਦੇ ਹਨ ਯੋਗ ਦੇ ਅੰਦਰ, ਵੈਰਾਗ ਦੇ ਅੰਦਰ, ਜਾਂ ਇਸੇ ਤਰ੍ਹਾਂ ਹੱਠ ਕਰਮਾਂ ਦੇ ਗਿਆਨ ਭਗਤੀ ਦੇ ਜੋ ਵੀ ਤਰੀਕੇ ਸਾਧਨ ਹਨ, ਕਹਿੰਦੇ ਹਨ ਇਹਨਾਂ ਦੇ ਰਸ ਪ੍ਰੇਮ ਭਗਤੀ ਦੇ ਮੁਕਾਬਲੇ ਵਿੱਚ ਬਹੁਤ ਸੁੱਕੇ ਹਨ, ਬਹੁਤ ਰੁੱਖੇ ਹਨ। ਉਹ ਜਿਹੜੀ ਪ੍ਰੇਮ ਭਗਤੀ ਹੈ, ਜਿਹੜਾ ਸਤਿਗੁਰਾਂ ਦਾ ਇਸ਼ਕ ਔਰ ਪਿਆਰ ਹੈ, ਜਿਹੜਾ ਮਾਲਕ ਦਾ ਇਸ਼ਕ ਔਰ ਪਿਆਰ ਹੈ, ਉਹ ਜਿਹੜੀ ਭਗਤੀ ਦਾ ਰਸ ਹੈ, ਪਿਆਰ ਹੈ, ਉਹ ਕਦੇ ਬਿਆਨ ਨਹੀਂ ਕੀਤਾ ਜਾ ਸਕਦਾ। ਉਹ ਤਾਂ ਮਾਲਕ ਦੇ ਆਸ਼ਕ ਹੱਸਦੇ ਹੱਸਦੇ ਸੂਲੀਆਂ 'ਤੇ ਚੜ੍ਹ ਜਾਂਦੇ ਹਨ। ਤੁਸੀਂ ਮੀਰਾਂ ਬਾਈ ਦੇ ਸ਼ਬਦ ਪੜ੍ਹ ਕੇ ਦੇਖੋ ਕਿਤਨੇ ਬਿਰਾ ਔਰ ਪ੍ਰੇਮ ਦੇ ਸ਼ਬਦ ਹੈ। ਜੇ ਉਹਨੂੰ ਕੋਈ ਕਵੇ ਕਿ ਤੂੰ ਛੱਡ ਇਹੋ ਜਿਹੇ ਪ੍ਰੇਮ ਨੂੰ, ਕੀ ਲੈਣਾ ਹੈ, ਦੁੱਖ ਭੁਗਤਣ ਲੱਗੀ ਹੋਈ ਹੈ, ਉਹ ਦੁਨੀਆਂ ਛੱਡ ਦੇਵੇਗੀ, ਉਹ ਪਿਆਰ ਨਹੀਂ ਛੱਡੇਗੀ। ਉਹਨਾਂ ਨੂੰ ਉਸ ਪਿਆਰ ਦੇ ਵਿੱਚ ਵੀ ਆਨੰਦ ਹੈ, ਉਹ ਸੈਪਰੇਸ਼ਨ ਵਿੱਚ ਵੀ ਖੁਸ਼ੀ ਮਹਿਸੂਸ ਕਰਦੇ ਹਨ। ਅਗਰ ਕੋਈ ਲੜਕੀ ਨੂੰ ਕਹੇ ਕਿ ਬੱਚਾ ਹੋਣ ਵੇਲੇ ਬੜੀ ਤਕਲੀਫ ਹੋਵੇਗੀ, ਤੇਰੀ ਕਿਉਂ ਸ਼ਾਦੀ ਕਰਨੀ ਹੈ, ਉਸ ਤਕਲੀਫ ਨੂੰ ਖੁਸ਼ੀ ਖੁਸ਼ੀ ਦੇ ਨਾਲ ਬਰਦਾਸ਼ਤ ਕਰਦੀ ਹੈ, ਉਹਨੂੰ ਉਸ ਤਕਲੀਫ ਦੇ ਵਿੱਚ ਵੀ ਖੁਸ਼ੀ ਮਹਿਸੂਸ ਹੁੰਦੀ ਹੈ। ਇਸੇ ਤਰ੍ਹਾਂ ਜਿਹੜੇ ਮਾਲਕ ਦੇ ਆਸ਼ਕ ਔਰ ਭਗਤ ਔਰ ਪਿਆਰੇ ਹੁੰਦੇ ਹਨ, ਉਹਨਾਂ ਨੂੰ ਉਸ ਸੈਪਰੇਸ਼ਨ, ਉਸ ਪ੍ਰੇਮ, ਉਸ ਪਿਆਰ ਦੇ ਅੰਦਰ ਵੀ ਖੁਸ਼ੀ ਹੈ। ਉਹ ਤੜਫਦੇ ਵੀ ਹਨ ਔਰ ਬਿਲਕਦੇ ਵੀ ਹਨ, ਲੇਕਿਨ ਜੇ ਉਹਨਾਂ ਨੂੰ ਕਹੋ ਕੋ ਮਾਲਕ ਦਾ ਪਿਆਰ ਛੱਡ ਦਿਓ, ਸਤਿਗੁਰਾਂ ਦਾ ਪਿਆਰ ਛੱਡ ਦਿਓ, ਸਾਰੀ ਦੁਨੀਆ ਛੱਡ ਦੇਣਗੇ, ਉਹਨਾਂ ਦੀ ਭਗਤੀ ਔਰ ਉਹਨਾਂ ਦਾ ਪਿਆਰ ਕਦੇ ਨਹੀਂ ਛੱਡਣਗੇ। ਜੋਗ ਬੈਰਾਗ ਗਿਆਨ ਸਭ ਰੁਖੇ ਯਹ ਰਸ ਉਨ ਮੈਂ ਦਿਖੇ ਨਾ ਤਾਏ ਬਡ ਭਾਗੀ ਕੋਏ ਬਿਰਲਾ ਪ੍ਰੇਮੀ ਤਿੰਨ ਯਹ ਨਿਆਮਤ ਮਿਲੀ ਅਧਿਕਾਏ। ਇਹ ਜਿਹੜੀ ਪ੍ਰੇਮ ਦੇ ਜ਼ਰੀਏ ਸਤਿਗੁਰਾਂ ਦੀ ਸ਼ਰਨ ਹਾਸਲ ਕਰਨ ਦਾ ਆਪਣੇ ਤਰੀਕਾ ਉਪਦੇਸ਼ ਸਮਝਾਇਆ ਹੈ, ਇਹ ਕਹਿੰਦੇ ਇਹ ਕੋਈ ਵਡਭਾਗੀ ਪ੍ਰੇਮੀਆਂ ਵਾਸਤੇ ਹੈ, ਕੋਟਲ ਮੇ ਕਉ ਪ੍ਰੇਮੀਆਂ ਵਾਸਤੇ ਹੈ। ਕਰਨੀ ਬੜੀ ਅੱਛੀ ਚੀਜ਼ ਹੈ, ਸਾਨੂੰ ਸਭ ਨੂੰ ਕਰਨੀ ਚਾਹੀਦੀ ਹੈ। ਇਹ ਤਾਂ ਮੈਂ ਸ਼ੁਰੂ ਵਿੱਚ ਵੀ ਅਰਜ਼ ਕੀਤੀ ਸੀ, ਕੋਈ ਲੱਖਾਂ ਕਰੋੜਾਂ 'ਚ ਕੋਈ ਇੱਕ ਅੱਧਾ ਜੀਵ ਹੈ ਜਿਹਨੂੰ ਪਰਮਾਤਮਾ ਆਪਣੇ ਇਸ਼ਟ ਦਾ, ਆਪਣੇ ਸਤਿਗੁਰਾਂ ਦਾ ਇਤਨਾ ਪ੍ਰੇਮ ਔਰ ਉਹਨਾਂ ਦੇ ਅੰਦਰ ਪਿਆਰ ਭਰ ਦੇਵੇ। ਨਹੀਂ ਤਾਂ ਕਰਨੀ ਦੇ ਜ਼ਰੀਏ ਅਸੀਂ ਸਾਰੇ ਹੀ ਆਪਣੇ ਅੰਦਰ ਉਹ ਪ੍ਰੇਮ ਔਰ ਪਿਆਰ ਪੈਦਾ ਕਰ ਸਕਦੇ ਹਾਂ, ਸਤਿਗੁਰਾਂ ਦੀ ਸ਼ਰਨ ਹਾਸਲ ਕਰ ਸਕਦੇ ਹਾਂ। ਗੁਰੂ ਨਾਨਕ ਸਾਹਿਬ ਨੇ ਕਿਹਾ ਸੀ, ਹਰ ਇੱਕ ਸੋਗ ਨਗਰ ਇਹ ਕੀਆ ਸੇ ਉਬਰੇ ਜੋ ਸਤਿਗੁਰ ਸਰਨ ਰਹੀਆ। ਇਹ ਸਾਰੀ ਦੁਨੀਆ ਦੁੱਖਾਂ ਔਰ ਸੁੱਖਾਂ ਦੀ ਬਣੀ ਹੋਈ ਹੈ, ਪੁੰਨਾਂ ਔਰ ਪਾਪਾਂ ਦੀ ਨਗਲੀ ਹੈ। ਪੁੰਨਾਂ ਦਾ ਵੀ ਹਿਸਾਬ ਦੇਣਾ ਪੈਂਦਾ ਹੈ, ਪਾਪਾਂ ਦਾ ਵੀ ਹਿਸਾਬ ਦੇਣਾ ਪੈਂਦਾ ਹੈ। ਅਗਰ ਅਸੀਂ ਪੁੰਨਾਂ ਔਰ ਪਾਪਾਂ ਦਾ ਹਿਸਾਬ ਖਤਮ ਕਰਨਾ ਚਾਹੁੰਦੇ ਹਾਂ, ਸਾਨੂੰ ਸਤਿਗੁਰਾਂ ਦੀ ਸ਼ਰਨ ਹਾਸਲ ਕਰਨੀ ਪੈਂਦੀ ਹੈ। ਸਤਿਗੁਰਾਂ ਦੀ ਸ਼ਰਨ ਹਾਸਲ ਕੀਤੇ ਬਗੈਰ ਇਹਨਾਂ ਕਰਮਾਂ ਦਾ ਸਿਲਸਿਲਾ ਖਤਮ ਨਹੀਂ ਹੁੰਦਾ। ਗੁਰੂ ਨਾਨਕ ਸਾਹਿਬ ਨੇ ਕਿਹਾ ਸੀ, ਕਹੋ ਨਾਨਕ ਜਿਨ ਸਤਿਗੁਰ ਮਿਲਿਆ ਤਿਨਕਾ ਲੇਖਾ ਨਿਬੜਿਆ। ਇਹ ਸਤਿਗੁਰ ਕਦੋਂ ਮਿਲਦੇ ਹਨ? ਜਦੋਂ ਅਸੀਂ ਮਨ ਔਰ ਮਾਇਆ ਦੇ ਦਾਇਰੇ ਤੋਂ ਪਾਰ ਜਾ ਕੇ ਉਹਨਾਂ ਦੇ ਨੂਰੀ ਸਰੂਪ ਨੂੰ ਪ੍ਰਗਟ ਕਰ ਲੈਂਦੇ ਹਾਂ ਔਰ ਆਪਣੇ ਆਪ ਨੂੰ ਉਹਨਾਂ ਅੱਗੇ ਪੇਂਟ ਕਰ ਦਿੰਦੇ ਹਾਂ, ਆਪਣੇ ਆਪ ਨੂੰ ਉਹਨਾਂ ਅੰਦਰ ਸਪੁਰਦ ਕਰ ਦਿੰਦੇ ਹਾਂ, ਉਹਨਾਂ ਅੰਦਰ ਜਾ ਕੇ ਸਮਾ ਜਾਂਦੇ ਹਾਂ, ਇਹ ਪਾਪਾਂ ਦਾ ਕਰਮਾਂ ਦਾ ਸਿਲਸਿਲਾ ਆਪਣੇ ਆਪ ਹੀ ਸਾਡਾ ਖਤਮ ਹੋ ਜਾਂਦਾ ਹੈ। ਬਡ ਭਾਗੀ ਕੋਏ ਬਿਰਲਾ ਪ੍ਰੇਮੀ ਤਿੰਨ ਯਹ ਨਿਆਮਤ ਮਿਲੀ ਅਧਿਕਾਏ
Radha Soami kehte sunai yah arat koe gurmukh gaaye. Sab kuch bayan karke aap farmaunde han, jo kuch bhi main upar bayan kita hai, ye gurmukhan di halat hai, gurmukhan di avastha hai. Gurmukh oh hi han jehde man aur maya de daire to paar jale jande han, jinnan da sari duniya cho moh aur pyar nikal ke ik parmatma naal moh aur pyar paida ho janda hai. Jehde apne aap nu pehchanan de qabil ho jande han, wapas ja ke parmatma nu pehchanan de qabil ho jande han. Sanu bhi chahida hai swami ji de samjhaun de mutabik शब्द दी कमाई करिए, नाम दी कमाई करिए. राधा स्वामी कहते सुनाई यह आरत कोए गुरमुख गाए.